जस्टी भी देख रहे हो तुसी, मैं केपी सिंह तुहाडा स्वागत करता। मुल्क दे विच इक इहो जी राजनीति दा इस वक्त विवाद खड़ा होया जिहो जी राजनीति दा विवाद खड़ा नहीं होना चाहिए सीगा, क्योंकि ये राजनीति दा मुद्दा है नहीं, पर राजनीति ने मुद्दा बना लिया राष्ट्रवाद। राष्ट्रवाद के नाते राजनीति हो रही है, विरोधी हमले कर रहे हैं कि भारतीय जनता पार्टी इस मुद्दे पर सियासी रोटियां सेक रही है, तो कई तो यह कह रहे हैं कि बूथ कैप्चरिंग की जा रही है राष्ट्रवाद के नाम से। सवाल एक ही पूछा, राष्ट्रवाद की राजनीति क्यों? अभी बहस इसे करके कर रहे हैं, राष्ट्रवाद से राजनीति हो रही है, मिशन 2019 लिए राष्ट्रवाद के मुद्दे से मुल्क की सियासत पक चुकी है। भाजपा ने राष्ट्रवाद के मुद्दे से लोकसभा चुनाव लड़न का ऐलान किया, कांग्रेस ने विरोधियों ने भाजपा की राजनीति से सवाल खड़े किए हैं। ये सवाल दिल्ली तो लैके बंगाल तक सब तो सवाल खड़े हो रहे हैं, पंजाब से सवाल खड़े हो रहे। विरोधियों ने कहा देश में राष्ट्रवाद का पाठ ना पढ़ाए भाजपा। राष्ट्रवाद के पक्षी राजनीति दौरान कौमी मीडिया की भूमिका से सवाल खड़े हुए हैं कि मीडिया ये जी सियासत की बहस जी है उस केहोजा रोल निभा रहा है, इस पर भी सवाल खड़े हो गए। बालाकोट एयर स्ट्राइक के बयानबाजियों ने यह पूरा विवाद पखाया है। सवाल एक पूछा, वड्डा सवाल असं यह पूछा इस डिबेट के विकास विकास के दावे करने वाली बीजेपी क्यों चुक रही है राष्ट्रवाद का मुद्दा। इस सवाल पर बहस करा कि खास पैनल साडा मौजूद है, इतने तुहाडा तारुफ करा रहे हैं प्रोफेसर मनजीत सिंह, पोलिटिकल एनालिस्ट के तौर पर साडा मौजूद रहेंगे। मनजीत सिंह जी तुहाडा बहुत स्वागत है। डॉक्टर मेजर ए पी सोनवारिया भारतीय जनता पार्टी के बुलाए, सोनवारिया साहब तुहाडा बहुत स्वागत है। तो बंत सिंह बराड़ ए सी पी आई के सकत्र ने पंजाब के, बंत सिंह बराड़ तुहाडा बहुत स्वागत है। कुलतार सिंह संधवा आम आदमी पार्टी के विधायक ने कोटपुरा तो, कुलतार सिंह संधवा तुहाडा बहुत स्वागत है। डॉक्टर गुरप्रीत सिंह संधु कांग्रेस के बुला रहे, डॉक्टर गुरप्रीत संधु तुहाडा बहुत स्वागत है। सब तो पहला सवाल सनवारी साहब तुहानू करना चाहूँगा। सनवारी साहब, राष्ट्रवाद के नाम से तुसीं बूथ कैप्चरिंग कर रहे हो। देखो साहब के पी जी, जो लोग इदां दा स्टेटमेंट देंदे ने, मैं तुहानू पुछना चाहुंदा कि तुसीं उन्हां नू की कहोगे। राष्ट्रवाद दा मुद्दा उठाया क्यों? मैं कहना चाहना कि राष्ट्रवाद, राष्ट्र सुरक्षा, सेना की शक्ति उत्थे साडे सारे लोगां नू उहदे विच गौरव होना चाहिए। राष्ट्रवाद के मुद्दे से सियासत करनी चाहिए या नहीं करनी चाहिए? मेरा सवाल है, राष्ट्रवाद के मुद्दे से तुसी मुल्क नूं भड़का रहे हो, बेरोजगारी का मुद्दा, भुखमरी का मुद्दा, भ्रष्टाचार का मुद्दा, गरीबी का मुद्दा, ये कित्थे चले गए? केपी जी असी नहीं भड़का रहे और असी नहीं जनता नूं दस रहे। हुण तां 131 करोड़ लोगों विच 90 करोड़ वोटर जिहड़े ने ओह वेरियस वेरियस स्टेज ते 23 मई नूं दस देंगे कि राष्ट्रवादी शुरू कितने होया। जो सरकार ने एक इच्छा शक्ति दे नाल ओ पाकिस्तान जिहड़े ते असी पाकिस्तान ते अटैक नहीं किया, असी उत्थे टेररिज्म जिहड़ा जो राष्ट्र असी पाकिस्तान दा नाम नहीं लेना चाहते राष्ट्रविद, बट जिहड़े टेररिस्ट उत्थे बैठ के सारे हिंदुस्तान तबाह कर रहे सी उन्हों मारिया, तो लोगों नूं तकलीफ होनी शुरू हुई। वह पुछण लगे, एक कहंदा जी पेड़ गिरा के आए ने उत्थे, तो नवजोत सिंह नाम ही देता पेड़ गिरा के आए ने। दूसरा कहंदा ये जी कपिल सिब्बल, मतलब इन्हों के नाम लेते मैं बड़ा अजीब लगता है कि जो राष्ट्रवादी नहीं है राष्ट्रवाद जो आदमी डाटो गर्पी संधु जी थोड़े से सवाल उठते हैं जी, राष्ट्रवादी तुसी राष्ट्र विरोधी हो। देखो जी ये कोई है नहीं जी बंद किताब है या सीक्रेट हैगी है, बीजेपी का सारी फ्रीडम की लड़ाई दे विच एक बंदा नहीं जिने फ्रीडम स्ट्रगल हिस्सा लिया हो, एक भी जेड़े बंदिया ने जिन्हों पूजते है वह सारे जड़े है उन्होंने मुल्क नू ते मुल्क दी फ्रीडम स्ट्रगल नू वेचिया रज के। हुण प्रधानमंत्री कहना भी मैं मेरे तो वड्डा राष्ट्रवादी कोई नहीं, मैं मुल्क मेरे हथा सुरक्षित है। गुजरात के मिलटरी की हिस्टरी कढ लो, गुजरात के कोई बंदा भर्ती ही नहीं होया कदे फौज, कदे बॉर्डर ते गया ही नहीं, सारे गुजरात चो अडानी अंबानी थोड़े बाकी बिजनेसमैन जिन्हें है, गुजरात ने सिर्फ ते सिर्फ हैदराबाद वेले पुरानी लड़ाइया। डॉक्टर मैंने लगता तुसी गुजरात पंजाब महाराष्ट्र यह सियासत ना करो, तुसी जे वैसे कारोबारियां जिक्र करना तुसी कर लो, चलो गुजरात नूं वंड के क्यों देख रहे हो? मैं तो इस करके वंड के फिर राष्ट्रवाद का मुद्दा होर वारणगे। नो लिसन टू मी, मैं क्यों कर रहा, क्योंकि एक इहोजा बंदा अज ये कह रहा मैं मुल्क बचाया हुआ, मुल्क मेरे हथा च सुरक्षित है। जिहड़ा बंदा
ਬਰਿਆਨੀ ਖਾ ਕੇ ਆਇਆ ਬਿਨਾਂ ਮੁਲਕ ਨੂੰ ਦੱਸੇ, ਉਸੇ ਬੰਦੇ ਦੇ ਉਸੇ ਪਾਕਿਸਤਾਨ ਦੇ ਵਿੱਚ ਜਾ ਕੇ, ਔਰ ਉਦੋਂ ਛਾਤੀ ਠੋਕਦੇ ਸੀ ਇਹ ਸਾਡਾ ਪ੍ਰਧਾਨ ਮੰਤਰੀ ਇੰਟਰਨੈਸ਼ਨਲ ਰਿਲੇਸ਼ਨ ਕਾਇਮ ਕਰ ਰਿਹਾ। ਅੱਜ ਇਹਨਾਂ ਨੇ ਸਟ੍ਰਾਈਕ ਕੀਤੀ, ਏਅਰਫੋਰਸ ਨੇ ਕੀਤੀ, ਮੋਦੀ ਨਹੀਂ ਗਿਆ ਜਾਜੜਾ ਕੇ, ਏਅਰਫੋਰਸ ਨੇ ਸਟ੍ਰਾਈਕ ਕੀਤੀ, ਐਵਰੀਬਡੀ ਫੈਲਟ ਪ੍ਰਾਊਡ। ਅਭਿਨੰਦਨ ਸਾਡਾ ਕੈਪਚਰ ਹੋਇਆ, ਸਾਰਾ ਮੁਲਕ ਇੱਕਜੁੱਟ ਹੋ ਕੇ ਉਹਦੀ ਉਹਨੂੰ ਛਡਾਉਣ ਵਾਸਤੇ ਆਵਾਜ਼ ਚੱਕੀ ਸਾਰਿਆਂ ਨੇ। ਲੇਕਿਨ ਇਹ ਕਹਿ ਦੇਣ ਕਿ ਅਸੀਂ ਜੀ ਸਰਜੀਕਲ ਸਟ੍ਰਾਈਕ ਕੀਤਾ ਇਸ ਕਰਕੇ ਅਸੀਂ ਰਾਸ਼ਟਰਵਾਦੀ ਹਾਂ, ਰੋਜ਼ ਇਹਨਾਂ ਦੀ ਬਦੌਲਤ ਕਸ਼ਮੀਰ ਦੇ ਵਿੱਚ ਅਤੇ ਬਾਰਡਰ ਦੇ ਵਿੱਚ ਅੱਗੇ ਨਾਲੋਂ 3 ਗੁਣਾ ਜ਼ਿਆਦਾ ਫੌਜੀ ਮਰਦੇ ਆ। ਡਾਕਟਰ ਗੁਰਪ੍ਰੀਤ ਸਿੰਘ, ਇੱਕ ਸਵਾਲ ਦਾ ਜਵਾਬ ਤੁਹਾਨੂੰ ਇਮਾਨਦਾਰ ਨਾਲ ਦੇਣਾ ਪਊਗਾ ਡਾਕਟਰ ਗੁਰਪ੍ਰੀਤ ਸਿੰਘ, ਬਿਲਕੁਲ ਇਮਾਨਦਾਰ। ਰਾਸ਼ਟਰਵਾਦ ਦੇ ਨਾਮ 'ਤੇ ਇਹਨਾਂ ਨੇ ਇਹੋ ਜਿਹੀ ਗੋਲੀ ਤੁਹਾਡੇ ਮੂੰਹ 'ਚ ਪਾਈ, ਨਾ ਤੁਸੀਂ ਅੰਦਰ ਲਗਾ ਸਕਦੇ ਹੋ ਨਾ ਬਾਹਰ ਸੁੱਟ ਸਕਦੇ। ਰਾਸ਼ਟਰਵਾਦ ਕੋਈ ਗੋਲੀ ਨਹੀਂ, ਰਾਸ਼ਟਰਵਾਦ ਜਜ਼ਬਾ ਹੈ, ਰਾਸ਼ਟਰਵਾਦ ਉਹ ਸ਼ਹੀਦਾਂ ਨੂੰ ਸਮਰਪਿਤ ਇੱਕ ਸੋਚ ਹੈ ਜਿਹੜੇ ਉਦੋਂ ਆਪਦੀਆਂ ਜਵਾਨੀਆਂ ਵਾਰ ਕੇ ਮੁਲਕ ਆਜ਼ਾਦ ਕਰਾ ਗਏ। ਇਹਨਾਂ ਨੇ ਕੀ ਕਰਨਾ, ਇਹਨਾਂ ਦਾ ਬੰਦਾ ਕੋਈ ਮਰਿਆ ਹੋਵੇ ਆਜ਼ਾਦੀ, ਤੁਹਾਨੂੰ ਪਤਾ ਹੋਵੇ ਰਾਸ਼ਟਰਵਾਦ ਹੁੰਦਾ ਕੀ ਹੈ, ਦੇ ਨੋ ਨਥਿੰਗ ਅਬਾਊਟ ਰਾਸ਼ਟਰਵਾਦ। ਨੈਸ਼ਨਲਿਸਟ ਜਿਹੜਾ ਹੁੰਦਾ ਹੈ ਉਹਦੀ ਕੋਈ ਪਾਰਟੀ ਨਹੀਂ ਹੁੰਦੀ, ਨੈਸ਼ਨਲਿਸਟ ਕਦੇ ਸੌਦਾ ਨਹੀਂ ਕਰਦਾ, ਨੈਸ਼ਨਲਿਸਟ ਕਦੇ ਸਿਆਸੀ ਲਾਹਾ ਨਹੀਂ ਲੈਂਦਾ। ਇਹਨਾਂ ਦਾ ਹਾਲ ਤਾਂ ਵੇਖੋ, ਥਾਂ ਥਾਂ ਦੇ ਪ੍ਰਧਾਨ ਉੱਧਰ ਅਟੈਕ ਹੋ ਰਿਹਾ, ਪ੍ਰਧਾਨ ਮੰਤਰੀ ਲੈਕਚਰ ਦੇ ਰਿਹਾ, ਇਹਨਾਂ ਦਾ ਪ੍ਰੈਜ਼ੀਡੈਂਟ ਲੈਕਚਰ ਦੇ ਰਿਹਾ। ਵੇਅਰ ਇਜ਼ ਦ ਨੈਸ਼ਨਲਿਜ਼ਮ? ਠੀਕ ਠੀਕ ਹੈ ਡਾਕਟਰ ਗੁਰਪ੍ਰੀਤ ਸਿੰਘ, ਮੈਂ ਆਊਂਗਾ ਤੁਹਾਡੇ ਸਵਾਲ 'ਤੇ ਆਊਂਗਾ। ਕੁਲਤਾਰ ਸੰਧਵਾ, ਆਮ ਆਦਮੀ ਪਾਰਟੀ ਇਸ ਰਾਸ਼ਟਰਵਾਦ ਦੇ ਨਾਅਰੇ ਦੇ ਵਿੱਚ ਆਪਦੇ ਆਪ ਨੂੰ ਕਿੱਥੇ ਖੜਾ ਮਹਿਸੂਸ ਕਰਦੀ ਹੈ? ਦੇਖੋ ਜੀ, ਨੈਸ਼ਨਲਿਜ਼ਮ ਹੋਣੀ ਚਾਹੀਦੀ ਹੈ, ਨਾਰਾ ਵੀ ਹੁੰਦਾ ਹੈ, ਕਿਉਂਕਿ ਰਾਜਨੀਤੀ ਜ਼ਿਆਦਾ ਜਿਹੜੀ ਨਾਰਿਆਂ 'ਤੇ ਬੇਸਡ ਹੁੰਦੀ ਹੈ। ਹੋਣੀ ਤਾਂ ਕਿਸੇ ਧਰਾਤਲ 'ਤੇ ਕੰਮ 'ਤੇ ਹੋਣੀ ਚਾਹੀਦੀ ਹੈ, ਮੁੱਦਿਆਂ 'ਤੇ ਹੋਣੀ ਚਾਹੀਦੀ, ਪਰ ਆਪਣੀ ਭਾਰਤ ਦੀ ਜਿਹੜੀ ਮਤਲਬ ਇਹ ਕਹਿ ਲਓ ਮਾੜੀ ਕਿਸਮਤ ਹੈ ਕਿ ਇਹਨੂੰ ਸਿਰਫ ਨਾਰਿਆਂ ਨੂੰ ਲੈ ਗਏ। ਇੱਕ ਤਾਂ ਰਾਸ਼ਟਰਵਾਦ ਦੀ ਡੈਫੀਨੇਸ਼ਨ ਨਹੀਂ ਮੈਨੂੰ ਸਮਝ ਆਉਂਦੀ। ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਸਾਡਾ ਰਾਸ਼ਟਰ ਹੈ ਉਹਦੇ ਵਿੱਚ ਕਿਹੜੇ ਕੀ ਹੈ। ਰਾਸ਼ਟਰ ਦੇ ਵਿੱਚ ਸਾਡੇ ਕਿਸਾਨ ਆਉਂਦੇ ਆ ਜਿਹੜੇ ਮਰ ਰਹੇ ਆ, ਆਤਮ ਹੱਤਿਆ ਕਰ ਰਹੇ ਆ। ਰਾਸ਼ਟਰ ਵਿੱਚ ਸਾਡੇ ਜਿਹੜੇ ਨੌਜਵਾਨ ਆਉਂਦੇ ਆ ਜਿਹੜੇ ਸਾਡਾ ਦੇਸ਼ ਭੱਜ ਕੇ ਛੱਡ ਕੇ ਭੱਜ ਰਹੇ ਆ। ਰਾਸ਼ਟਰ ਦੇ ਵਿੱਚ ਸਾਡੇ ਗਰੀਬ ਦਿਹਾੜੀਦਾਰ ਕਾਮੇ ਆਉਂਦੇ ਆ ਜਿਨ੍ਹਾਂ ਨੂੰ ਹਮੇਸ਼ਾ ਲੁੱਟਿਆ ਜਾਂਦਾ। ਰਾਸ਼ਟਰ ਦੇ ਵਿੱਚ ਸਾਡੇ ਟੀਚਰ ਆਉਂਦੇ ਆ ਜਿਨ੍ਹਾਂ ਦੇ ਡਾਂਗਾਂ ਪੈਂਦੀਆਂ, ਜਿਨ੍ਹਾਂ ਨੂੰ ਮਤਲਬ ਟੈਂਕੀਆਂ 'ਤੇ ਚੜ੍ਹ ਕੇ ਆਤਮ ਹੱਤਿਆ ਕਰਨੀ ਪੈਂਦੀ ਹੈ। ਰਾਸ਼ਟਰ ਦੇ ਵਿੱਚ ਉਹ ਸਾਰੇ ਦੇਸ਼ ਦੇ ਉਹ ਲੋਕ ਆਉਂਦੇ ਆ ਜਿਨ੍ਹਾਂ ਨੂੰ 15-15 ਲੱਖ ਦਾ ਲਾਰਾ ਲਾ ਕੇ ਠੱਗਿਆ ਗਿਆ। ਉਹ ਸਾਰੇ ਲੋਕ ਆਉਂਦੇ ਆ ਜਿਨ੍ਹਾਂ ਦਾ ਪੈਸਾ ਇਹਨਾਂ ਦੇ ਜਿਨ੍ਹਾਂ ਨਾਲ ਇਹ ਖਾਣਾ ਖਾਂਦੇ, ਜਿਨ੍ਹਾਂ ਤੋਂ ਫੰਡ ਲੈਂਦੀ ਸੀ BJP, ਉਹ ਲੈ ਕੇ ਜਿਹੜੇ ਭੱਜ ਗਏ ਆ। ਮਤਲਬ ਰਾਸ਼ਟਰਵਾਦ ਹੈ ਕੀ? ਰਾਸ਼ਟਰਵਾਦ ਇਹ ਹੋਰ ਹੀ ਪਾਸੇ ਲੈ ਗਏ, ਸਿਰਫ ਇੱਕ ਨਾਰਾ ਲਾ ਦੇਣ ਨਾਲ ਰਾਸ਼ਟਰਵਾਦ ਹੋ ਜਾਂਦਾ। ਅੱਛਾ, ਜੇ ਕੋਈ ਬੰਦਾ ਪੁੱਛ ਲੇ ਵੀ ਭਾਈ ਤੁਸੀਂ ਕੀ ਕੰਮ ਕੀਤਾ ਪਿਛਲੇ ਸਾਲ 'ਚ, ਉਹਨੂੰ ਕਹਿੰਦੇ ਐਂਟੀ ਨੈਸ਼ਨਲ ਹੈ। ਸੋ ਇਹ ਬਿਲਕੁਲ ਗਲਤ ਡੈਫੀਨੇਸ਼ਨ ਹੈ। ਰਾਸ਼ਟਰਵਾਦ ਹੋਣਾ ਚਾਹੀਦਾ, ਪਰ ਜਿਹੜੀ ਇਹਨਾਂ ਨੇ ਡੈਫੀਨੇਸ਼ਨ ਬਣਾਤੀ ਹੈ ਉਹ ਤਾਂ ਦੇਸ਼ ਦੇ ਟੁਕੜੇ ਕਰਾਏਗੀ। ਜਿਹੜੇ ਸਵਾਲ ਇੱਥੇ ਉੱਠੇ ਆ ਗਏ ਆ ਐਂਟੀ ਇੰਡੀਆ ਦੇਸ਼ ਧਰੋਈ ਵਾਲੇ, ਬਸ ਸਿੰਘ ਬਰਾੜ ਤੁਹਾਡੀ ਪਾਰਟੀ ਦੇ ਸਭ ਤੋਂ ਜ਼ਿਆਦਾ ਸਵਾਲ ਉੱਠਣਗੇ ਇਸ ਮੁੱਦੇ 'ਤੇ? ਕਿਉਂ? ਕਿਉਂਕਿ ਤੁਹਾਡੀ ਪਾਰਟੀ ਬਾਰੇ ਅਕਸਰ ਇਹ ਲੋਕ ਕਹਿੰਦੇ ਹੈਗੇ ਆ ਤੁਸੀਂ ਸਹੀ ਨੂੰ ਵੀ ਸਹੀ ਨਹੀਂ ਕਹਿੰਦੇ ਗੇ। ਕਿਹੜੀ ਗੱਲ ਕਿਹੜੀ ਤੁਹਾਨੂੰ ਸਹੀ ਨਹੀਂ ਕਹਿੰਦੇ? ਹਾਂ, ਮੈਂ ਇਹੀ ਤਾਂ ਸਵਾਲ ਤੁਹਾਨੂੰ ਕਰ ਰਿਹਾ, ਰਾਸ਼ਟਰਵਾਦ ਦੀ ਗੱਲ ਤੁਹਾਨੂੰ ਸਹੀ ਲੱਗਦੀ ਹੈ? ਦੇਖੋ, ਰਾਸ਼ਟਰਵਾਦ ਡੈਫੀਨੇਸ਼ਨ ਆਪਣੀ ਆਪਣੀ ਹੈ। ਰਾਸ਼ਟਰਵਾਦ ਤੁਹਾਡੇ ਮੁਤਾਬਕ ਕੀ ਡੈਫੀਨੇਸ਼ਨ? ਦੇਖੋ, RS ਦੀ ਡੈਫੀਨੇਸ਼ਨ ਵੱਖਰੀ ਹੈ, ਉਹ ਹਿੰਦੂ ਰਾਸ਼ਟਰਵਾਦ ਸਮਝਦੇ ਆ। ਉਹ ਕਹਿੰਦੇ ਇਸ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ, ਹਿੰਦੂ ਸਟੇਟ ਚਾਹੀਦੀ ਹੈ, ਕੌਨਸਟੀਟਿਊਸ਼ਨ ਅਮੈਂਡਮੈਂਟ ਚਾਹੀਦੀ ਹੈ, ਇਹ ਨਹੀਂ ਚਾਹੀਦਾ, ਹਿੰਦੂ ਸਟੇਟ ਚਾਹੀਦੀ ਹੈ। ਔਰ ਘੱਟ ਗਿਣਤੀਆਂ ਜਿਹੜੀਆਂ ਉਹ ਜਾਂ ਤਾਂ ਉਹ ਸਾਨੂੰ ਹਿੰਦੂ ਰਾਸ਼ਟਰਵਾਦ ਨੂੰ ਮੰਨ ਲੈਣ ਜਾਂ ਫਿਰ ਸਾਥੋਂ ਨਿਕਲ ਜਾਣ, ਭੇਜ ਜਾਂਗੇ ਪਾਕਿਸਤਾਨ, ਭੇਜ ਜਾਂਗੇ ਪਾਕਿਸਤਾਨ, ਭੇਜ ਜਾਂਗੇ। ਹਰ ਬੰਦਾ ਜਿਹੜਾ ਵੀ ਕੋਈ ਦੂਸਰੀ ਗੱਲ ਕਰਦਾ, ਸਾਡਾ ਜਿਹੜਾ ਰਾਸ਼ਟਰਵਾਦ ਦੀ ਡੈਫੀਨੇਸ਼ਨ ਹੈ ਪੀਪਲਸ ਨੇਸ਼ਨ ਹੈ ਹੋਣੀ ਚਾਹੀਦੀ, ਲੋਕਾਂ ਦੀ ਰਾਸ਼ਟਰਵਾਦ ਹੈ, ਨਾ ਕਿ ਕੁਛ ਬੰਦਿਆਂ ਦੀ ਅਦਾਨੀ ਅਬਾਨੀ ਅਤੇ ਉਹਦੇ ਪਿੱਠੂਆਂ ਦੀ, ਦੇਸ਼ ਧਰੋਈਆਂ ਦੀ, ਜਿਹਨਾਂ ਨੇ ਹਮੇਸ਼ਾ ਅੰਗਰੇਜ਼ਾਂ ਤੋਂ ਵੇਲੇ ਤੋਂ ਲੈ ਕੇ ਬੂਟ ਚੱਟੇ ਅੰਗਰੇਜ਼ਾਂ ਦੇ, ਅੱਜ ਤੱਕ ਵੀ ਅੰਗਰੇਜ਼ਾਂ ਦੇ ਬ੍ਰਿਟਿਸ਼ ਇੰਪੀਰੀਅਲਿਜ਼ਮ ਦੇ ਖਿਲਾਫ ਇੱਕ ਸ਼ਬਦ ਨਹੀਂ ਬੋਲਦੇ, ਔਰ ਜਿਨ੍ਹਾਂ ਨੇ ਦੇਸ਼ ਵਿੱਚ ਹਿੱਸਾ ਲਿਆ ਨਹਿਰੂ ਤੋਂ ਗਾਂਧੀ ਤੋਂ ਲੈ ਕੇ ਉਹਨਾਂ ਦੇ ਕਾਤਲਾਂ ਨੂੰ ਪੂਜਦੇ ਹੈ। ਇਹ ਡਿਫਰੈਂਸ ਹੈ ਸਾਡੇ ਰਾਸ਼ਟਰਵਾਦ ਦਾ ਅਤੇ ਇਹਨਾਂ ਦਾ ਰਾਸ਼ਟਰਵਾਦ। ਅਸੀਂ ਰਾਸ਼ਟਰਵਾਦ, ਸਾਡਾ ਰਾਸ਼ਟਰਵਾਦ ਕਾਂਗਰਸ ਨਾਲੋਂ ਡਿਫਰੈਂਸ ਹੈ। ਅਸੀਂ ਰਾਸ਼ਟਰਵਾਦ, ਜੇ ਤੁਹਾਡੇ ਤੁਹਾਡੇ ਰਾਸ਼ਟਰਵਾਦ ਦੀ ਪਰਵਾਹ ਜੋ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਡੀ ਪੀਪਲਸ ਰਾਸ਼ਟਰ ਜਿਹੜੇ ਲੋਕ 90% ਲੋਕ ਹੈ ਜਿਹੜੇ, ਜਿਸ ਪ੍ਰੈਜ਼ੀਡੈਂਟ ਹੈ, ਪਰ ਤੁਹਾਡੇ ਪਰ ਤੁਹਾਡਾ ਜਿਹੜਾ ਰਾਸ਼ਟਰਵਾਦ ਹੈਗਾ, ਕੀ ਉਹ ਰਾਸ਼ਟਰਵਾਦ ਚੋਣਾਂ ਵਿੱਚ ਕਦੇ ਮੁੱਦਾ ਬਣ ਸਕਿਆ, ਜਿਹੜਾ ਮੁੱਦਾ ਇਹ ਬਣਾ ਕੇ ਬੈਠੇ ਆ?
ਇਹ ਠੀਕ ਹੈ ਬਣਾਈ ਬੈਠੇ ਠੀਕ ਹੈ, ਅਜੇ ਅਜੇ ਡੋਮੀਨੈਂਸ ਹੈ ਇਹਨਾਂ ਦੀ, ਇਸ ਕਲਾਸ ਦੀ ਵੀ ਹੈਗੀ ਹੈ, ਸੋਰਸ ਹੈ, ਸਭ ਕੁਝ ਹੈ, ਪਰ ਐਨੀਵੇ ਵੀ ਹੈਵ ਟੂ ਫਾਈਟ ਇਟ ਆਊਟ, ਵੀ ਆਰ ਫਾਈਟਿੰਗ। ਇਹ ਲੋਕਾਂ ਨੂੰ ਪੈਸੇ ਆਪਦੇ ਪੱਧਰ ਤੇ ਰਾਸ਼ਟਰਵਾਦੀ ਲੜਾਈ ਲੜਦੇ ਰਹੋਗੇ। ਅਸੀਂ ਇਸ਼ੂ ਜਿਹੜੇ ਹੈ ਲੋਕਾਂ ਦੇ, ਪੀਪਲਸ ਨੇਸ਼ਨ ਜਿਹੜੀ, ਪੀਪਲਸ ਰਾਸ਼ਟਰਵਾਦ ਜਿਹੜਾ ਲੋਕਾਂ ਦਾ ਰਾਸ਼ਟਰਵਾਦ ਹੈ, ਕਿਸਾਨਾਂ ਦਾ ਹੈ, ਮਜ਼ਦੂਰਾਂ ਦਾ, ਵਰਕਰਸ ਦਾ ਹੈ, ਜਿਹੜੇ ਲੜ ਰਹੇ ਹੈ, ਜਿਹੜੇ ਅਸਲੀ ਦੇਸ਼ ਭਗਤ ਹੈ, ਜਿਹਨਾਂ ਦੇ ਬੱਚੇ ਲੜ ਰਹੇ ਹੈ ਬਾਰਡਰ ਤੇ ਜਾ ਕੇ, ਜਿਹੜੇ ਮਜ਼ਦੂਰ ਤੇ ਕਿਸਾਨ ਦੇ ਬੱਚੇ ਹੈ, ਉਹ ਸਾਰੇ ਦੇਸ਼ ਦੇ ਆਰ ਪਰ ਦਾ ਜਵਾਬ ਦੇਣਾ। ਬੋਲੋ ਫਟਾਫਟ, ਮੈਂ ਬ੍ਰੇਕ ਲੈਣੀ ਚਾਹੁੰਦਾ। ਮੈਂ ਬ੍ਰੇਕ ਲੈ ਲਵਾਂ, ਦੋਨਾਂ ਦਾ ਜਵਾਬ ਮੈਂ ਬਾਅਦ ਚ ਲੈ ਲੂੰਗਾ। ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਰਾਸ਼ਟਰਵਾਦੀ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ, ਕਿ ਰਾਸ਼ਟਰਵਾਦ ਦਾ ਆ ਰਿਹਾ ਡਾਕਟਰ ਸਨਵਾਰੀ ਆ ਰਿਹਾ, ਰਾਸ਼ਟਰਵਾਦ ਦਾ ਪਾਠ ਦੇਸ਼ ਨੂੰ ਪੜਾਉਣਾ ਕਿਉਂ ਲਾਜ਼ਮੀ ਹੋ ਗਿਆ। ਸਵਾਲ ਇਹ ਹੈ ਕਿ ਪਹਿਲੀ ਵਾਰ ਸੰਵਿਧਾਨ ਸਾਡਾ ਜਿਹੜਾ ਉਹ ਆਜ਼ਾਦ ਹੋ ਜਾਵੇਗਾ, ਪਹਿਲੀ ਵਾਰ ਦੇਸ਼ ਆਜ਼ਾਦ ਹੋ ਜਾਵੇਗਾ, ਕਿ ਅਸਲ ਵਿੱਚ ਜਨਤੰਤਰ ਆ ਜਾਵੇਗਾ 2019 ਤੋਂ ਬਾਅਦ। ਇਹ ਬਹੁਤ ਸਾਰੇ ਸਵਾਲ ਜਹਿਨ ਦੇ ਵਿੱਚ ਹੈਗੇ ਆ। ਸਵਾਲ ਇਹ ਵੀ ਬੜਾ ਮਹੱਤਵਪੂਰਨ ਹੈਗਾ, ਪੂਰੇ ਮੁਲਕ ਦੀ ਸਿਆਸਤ ਦੇ ਵਿੱਚ ਪੰਜਾਬ ਇਸ ਰਾਸ਼ਟਰਵਾਦੀ ਰਾਜਨੀਤੀ ਨੂੰ ਕੀ ਸਮਝਦਾ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਡਿਬੇਟ ਦੇ ਵਿੱਚ, ਵਿਕਾਸ ਦੇ ਦਾਅਵੇ ਕਰਨ ਵਾਲੀ ਬੀਜੇਪੀ ਕਿਉਂ ਚੁੱਕ ਰਹੀ ਹੈ ਰਾਸ਼ਟਰਵਾਦ ਦਾ ਮੁੱਦਾ। ਅਸੀਂ ਗੱਲ ਕੀਤੀ ਸੀ ਸੰਵਿਧਾਨ ਆਜ਼ਾਦ ਨਹੀਂ, ਸੰਵਿਧਾਨ ਬਚਾਉਣ ਲਈ ਕੀ ਇਹ ਸਾਰਾ ਮੁੱਦਾ ਚੁੱਕਿਆ ਜਾ ਰਿਹਾ ਹੈਗਾ। ਸੰਵਿਧਾਨ ਕੀ ਬਚ ਜਾਵੇਗਾ, ਲੋਕਤੰਤਰ ਬਚ ਜਾਵੇਗਾ, ਕਿ 2019 ਦੀਆਂ ਚੋਣਾਂ ਆਜ਼ਾਦੀ ਲਈ ਹੈਗੀਆਂ, ਸਾਰੇ ਸਵਾਲ ਹੈਗੇ ਆ। ਡਾਕਟਰ ਗੁਰਬੀ ਸੰਧੂ ਆਪਣੀ ਗੱਲ ਪੂਰੀ ਕਰੋ ਫਟਾਫਟ। ਮੈਂ ਤਾਂ ਸਿਰਫ ਜੀ ਬੰਤ ਸਿੰਘ ਬਰਾੜ ਹੋਣਾ ਨੂੰ ਰਿਸਪੈਕਟਫੁਲੀ ਪੁੱਛਣਾ ਚਾਹੁੰਦਾ, ਗੁੱਸਾ ਨਾ ਕਰਿਓ ਜੀ, ਕਿ ਜਿਹੜੀ CPI ਦੀ ਰਾਸ਼ਟਰਵਾਦ ਜਿਹੜੇ ਕਹਿ ਰਹੇ ਨਾ ਲੋਕਾਂ ਦੀ ਰਾਸ਼ਟਰਵਾਦ, CPI ਤਾਂ ਸੋਚ ਹੀ ਜਿਹੜੀ ਇੰਪੋਰਟਡ ਹੈ। ਇਹ ਤਾਂ ਮਾਰਕਸਿਸਟ ਲੈਨਿਨਿਸ ਜਾਂ ਤੁਹਾਡੇ ਚਾਈਨਾ ਦੀ ਸੋਚ ਹੈ, ਤੇ ਇਹ ਸਾਇੰਸ ਕਿੱਥੋਂ ਦੀ ਪੜ੍ਹਦੇ ਤੁਸੀਂ? ਸਾਇੰਸ ਉਹ ਸਭ ਕਿਤਾਬਾਂ ਘਰ ਦੀ ਪੈਦਾ ਕੀਤੀ ਹੋਈ ਹੈ। ਐਂ ਜੇ ਨਾ ਕਰਿਆ ਕਰੋ ਤੁਸੀਂ, ਇਹ ਗੱਲਾਂ ਨਹੀਂ ਹੈਗੀਆਂ, ਜਿਹੜੇ ਮੁੱਦੇ ਦੀ ਗੱਲ ਕਰੋ ਅੱਜ। ਮੈਂ ਮੁੱਦੇ ਦੀ ਗੱਲ ਕਰ ਰਿਹਾ, ਡਾਕਟਰ ਸੰਧੂ, ਰਾਸ਼ਟਰਵਾਦ ਦੀ ਹੋ ਰਹੀ ਹੈ, ਸੋਸ਼ਲਿਜ਼ਮ। ਡਾਕਟਰ ਸੰਧੂ ਇਹ ਸਵਾਲ ਹੁਣ ਇਹ ਉੱਠਦਾ ਹੈਗਾ, ਜਿਹੜਾ ਤਾਂ ਸਵਾਲ ਕਰੇ ਉਹਨੂੰ ਦੇਸ਼ ਧਰੋਹੀ ਕਹਿ ਰਹੇ ਆ ਪਾਰਟੀ ਵਾਲੇ। ਮੈਂ ਨਹੀਂ ਕਹਿੰਦਾ ਜੀ, ਇੱਕ ਮਿੰਟ ਸੁਣ ਤਾਂ ਲਓ, BJP ਦੇਸ਼ ਧਰੋਹੀ ਕਹਿ ਰਹੀ ਹੈ। ਹਾਂ, ਉਹ BJP ਨੇ ਕਈਆਂ ਨੂੰ ਕਹਿਦਾ ਤੁਸੀਂ ਪਾਕਿਸਤਾਨ ਚੱਲ ਜਾਓ। ਹੁਣ ਜਿਹੜੀ ਗੱਲ ਤੁਸੀਂ CPA ਤੇ ਚੁੱਕੀ ਹੈ, ਇਹਨਾਂ ਨੂੰ ਤੁਸੀਂ ਰਸ਼ੀਆ ਭੇਜਣਾ? ਇਹਨਾਂ ਦਾ ਹੈਗਾ ਰਾਸ਼ਟਰਵਾਦ, ਪੀਪਲ ਓਰੀਐਂਟਡ ਐਸ ਹੀ ਸੇਜ਼। ਹੁਣ ਤੁਸੀਂ ਇਕੱਠੇ ਦੋਨੋਂ RSS ਐਂਡ ਕਾਂਗਰਸ ਇਕੱਠੇ ਹੀ ਸੁਣ ਲਓ। ਆਮ ਨੇਵਰ ਲਾਈਕ ਦੈਟ, ਆਮ ਨੇਵਰ ਲਾਈਕ ਦੈਟ, ਪਲੀਜ਼ ਫਟਾਫਟ। देयर इज समथिंग वेरी इंटेलिजेंट आई एम ट्राइंग टू ਟਾਕ ਅਬਾਊਟ। ਨਹੀਂ ਸੁਣਨੀ ਤੁਹਾਡੀ ਮਰਜ਼ੀ, ਬੋਲੋ ਬੋਲੋ ਡਾਕਟਰ ਸੰਧੂ ਫਟਾਫਟ ਪਲੀਜ਼। ਰਾਸ਼ਟਰਵਾਦ ਇੱਕ ਰਾਸ਼ਟਰ ਦੀ ਸੀਮਾ ਦੇ ਵਿੱਚ ਉਹਦੇ ਪ੍ਰਤੀ ਪੈਟਰੀਓਟਿਜ਼ਮ ਤੇ ਉਹਦੇ ਲੋਕਾਂ ਦੇ ਬਾਰੇ ਉਹਨਾਂ ਦਾ ਵਿਚਾਰ ਸੋਚ ਤੇ ਉਹਨਾਂ ਦੀ ਭਲਾਈ ਵਾਸਤੇ ਉਹਨੂੰ ਕਹਿੰਦੇ ਰਾਸ਼ਟਰਵਾਦ। ਠੀਕ ਹੈ ਜੀ, ਜੇ ਇਹ ਕਹਿਣਾ ਚਾਹੁੰਦੇ ਆ ਵੀ CPI ਦੀ ਆਈਡੀਓਲੋਜੀ ਹੀ ਰਾਸ਼ਟਰਵਾਦ ਹੈ ਤੇ ਨਹਿਰੂਇਜ਼ਮ, ਸੋਸ਼ਲਿਜ਼ਮ, ਗਾਂਧੀਇਜ਼ਮ ਵਾਸ ਨੈਵਰ ਸੋਸ਼ਲਿਸਟ ਔਰ ਦੇ ਵਰ ਨਾਟ ਲੁਕਿੰਗ ਆਫਟਰ ਪੀਪਲ। ਮੈਂ ਇੱਕ ਸਿੰਪਲ ਜੀ ਗੱਲ ਕਹੂੰਗਾ, ਰਾਸ਼ਟਰਵਾਦ ਨਾ ਰਾਸ਼ਟਰਵਾਦੀ ਪਰਿਭਾਸ਼ਾ BJP ਸਾਨੂੰ ਸਿਖਾ ਸਕਦੀ ਹੈ, ਨਾ CPI ਸਿਖਾ ਸਕਦੀ ਹੈ, ਨਾ ਕਾਂਗਰਸ ਸਿਖਾ ਸਕਦੀ ਹੈ। ਪੈਟਰੀਓਟਿਜ਼ਮ ਰਾਸ਼ਟਰਵਾਦ ਦੀ ਪਰਿਭਾਸ਼ਾ ਇਸ ਮੁਲਕ ਨੂੰ ਪਤਾ, ਇਸ ਮੁਲਕ ਨੂੰ ਪਤਾ, ਇਸ ਮੁਲਕ ਨੇ ਸਿਰ ਦੇ ਕੇ ਆਜ਼ਾਦੀ ਲਿੱਤੀ, ਇਸ ਮੁਲਕ ਨੂੰ ਪਤਾ ਰਾਸ਼ਟਰਵਾਦੀ ਪਰਿਭਾਸ਼ਾ ਕੀ ਹੁੰਦੀ ਹੈ। ਜਿਨ੍ਹਾਂ ਨੇ ਸਿਰ ਦਿੱਤੇ ਬੈਠੇ ਆ ਇੱਥੇ, ਇਸ ਮੁਲਕ ਨੂੰ ਪਤਾ ਫਿਰ ਜਿਨ੍ਹਾਂ ਨੇ ਨਹੀਂ ਦਿੱਤੇ ਬੈਠੇ ਹੁੰਦੇ ਆ। ਪੰਜਾਬ ਇਸ ਰਾਸ਼ਟਰਵਾਦੀ ਰਾਜਨੀਤੀ ਤੇ ਕਿੱਥੇ ਖੜਾ? ਦੇਖੋ, ਸਾਡਾ ਪੰਜਾਬ ਤੇ ਵੈਸੇ ਹੀ ਇੱਥੇ ਘੱਟ ਗਿਣਤੀ ਇੱਕ ਪ੍ਰਦੇਸ਼ ਹੈਗਾ ਆ, ਜਿਸ 'ਚ ਸਿੱਖ ਵੈਸੇ ਬਹੁ ਗਿਣਤੀ 'ਚ ਆ, ਪਰ ਇਹ ਪ੍ਰੋਡੋਮੀਨੈਂਟਲੀ ਸਿੱਖ ਪ੍ਰੋਡੋਮੀਨੈਂਟ ਸਟੇਟ ਹੈਗੀ। ਹੁਣ ਜਿਸ ਕਿਸਮ ਦੀ ਅੱਜ ਅਸੀਂ ਡਿਬੇਟ ਕਰ ਰਹੇ ਹਾਂ, ਇਹ ਇੱਕ ਬਹੁਤ ਹੀ ਖਤਰਨਾਕ ਰਾਜਨੀਤੀ ਹੈ, ਦੇਸ਼ ਦੇ ਵਿੱਚ ਅੱਗ ਨਾਲ ਖੇਡਣ ਵਾਲੀ ਰਾਜਨੀਤੀ ਹੈ। ਮੈਂ ਬੜੇ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦਾ, ਬਿਲਕੁਲ ਨਹੀਂ ਨਹੀਂ ਬੂਥ ਕੈਪਚਰਿੰਗ ਕੀ, ਲੋਕਾਂ ਦੇ ਮਾਇੰਡ ਕੈਪਚਰਿੰਗ, ਲੋਕਾਂ ਦੀ ਬਾਡੀ ਕੈਪਚਰਿੰਗ, ਇਹ ਤੁਸੀਂ ਦੇਖਿਓ ਕਿੱਥੇ ਤੱਕ ਪਹੁੰਚੂਗਾ। ਅਜੇ ਇਹ ਸ਼ੁਰੂਆਤ ਹੋਈ ਹੈ, ਜਿਹੜੇ ਜੇਤਲੀ ਜੀ ਦਾ ਬਿਆਨ ਆ ਰਹੇ ਹੈ ਕਿ ਜਾਂ ਤਾਂ ਮੋਦੀ ਜੀ ਇਸ ਦੇਸ਼ ਨੂੰ ਬਚਾ ਸਕਦੇ ਆ ਕਿਉਂਕਿ ਉਹ ਮਹਾਂ ਰਾਸ਼ਟਰਵਾਦੀ ਹੈਗੇ ਆ, ਔਰ ਜਾਂ ਫਿਰ ਇਹ ਦੇਸ਼ ਜਿਹੜਾ ਬਿਲਕੁਲ ਟੁੱਟਣ ਵਾਲੇ ਆ, ਕਿਓਸ ਹੋ ਜੂਗਾ ਇੱਥੇ, ਅਫਰਾ ਤਫੜੀ ਮੱਚ ਜੂਗੀ ਇੱਥੇ, ਦੇਸ਼ ਰਹੂਗਾ ਹੀ ਨਹੀਂ, ਕੋਈ ਗੌਰਮੈਂਟ ਨਹੀਂ ਰਹੂਗੀ, ਜਾਣੀ ਕਿ ਬਾਕੀ ਸਾਰੇ ਨਾ ਕਾਬਲ ਹੈਗੇ ਆ ਇੱਥੇ ਦੇ ਦੇਸ਼ ਨੂੰ ਚਲਾਉਣ ਲਈ। ਸਿਰਫ ਤੇ ਸਿਰਫ ਇੱਕੋ ਪਾਰਟੀ ਬਚੀ ਹੈ ਜਿਹੜੀ ਦੇਸ਼ ਨੂੰ ਗਵਰਨ ਕਰ ਸਕਦੀ ਹੈ, ਉਹ ਹੈ BJP, ਔਰ ਉਹਨਾਂ ਦੇ ਹੈੱਡ ਜਿਹੜੇ ਆ, ਇਹ ਜਿਹੜੇ ਨਾਰੇ ਪਬਲਿਕ ਬਿਆਨਾਂ ਦੇ ਵਿੱਚੋਂ ਦਿੱਤੇ ਜਾ ਰਹੇ, ਇਹਦਾ ਅਰਥ ਕੀ ਹੈਗਾ? ਇਹਦਾ ਅਰਥ ਇਹ ਆ ਕਿ ਜਿਹੜੀ ਅਸੀਂ ਲਗਾਤਾਰ ਵਾਰਨਿੰਗ ਲੋਕਾਂ ਨੂੰ ਦੇ ਰਹੇ ਸੀ ਕਿ ਦੇਸ਼ ਬੜੀ ਤੇਜ਼ੀ ਦੇ ਨਾਲ ਜਿਹੜਾ ਡਿਕਟੇਟਰਸ਼ਿਪ ਵੱਲ ਨੂੰ, ਤਾਨਾਸ਼ਾਹੀ ਵੱਲ ਨੂੰ ਵੱਧ ਰਿਹਾ,
ਉਹਦੇ ਹੁਣ ਜਿਹੜੇ ਨੰਗਾ ਰੂਪ ਨੰਗਾ ਚਿਹਰਾ ਸਾਡੇ ਸਾਹਮਣੇ ਬਿਆਨਾਂ ਰਾਹੀਂ ਆਉਣਾ ਸ਼ੁਰੂ ਹੋ ਗਿਆ। ਰਾਸ਼ਟਰਵਾਦ ਕੀ ਹੈ? ਗੁਰੂ ਗੋਲਵਾਲਕਰ ਨੇ ਕਿਹਾ ਕਿ ਸਾਡਾ ਜਿਹੜੇ ਆਰਐਸਐਸ ਦੇ ਗੁਰੂ ਹੈਗੇ ਆ, ਜਿਹੜੀ ਉਹਨਾਂ ਨੇ ਮੈਂ ਬਾਰ-ਬਾਰ ਦੱਸਿਆ ਕਿ ਬੰਚ ਆਫ ਥਾਟਸ ਕਿਤਾਬ ਲਿਖੀ ਆ, ਉਹਦੇ 'ਚ ਕਿਹਾ ਕਿ ਸਾਡਾ ਦੇਸ਼ ਜਿਹੜਾ ਆ ਇੱਥੇ ਹਿੰਦੂ ਰਾਸ਼ਟਰ ਹੋਊਗਾ। ਉਹ ਹਿੰਦੂ ਸ਼ਬਦ ਨਹੀਂ ਨਾਲ ਪਾਉਂਦੇ, ਉਹ ਇਹ ਮੁਸਲਮਾਨਾਂ ਨੂੰ ਇੱਥੇ ਜਿਹੜੇ ਇੱਥੋਂ ਦੇ ਘੱਟ ਗਿਣਤੀਆਂ ਭਾਵੇਂ ਮੁਸਲਮਾਨ ਆ ਜਾਂ ਕ੍ਰਿਸਚੀਅਨ ਆ, ਉਹਨਾਂ ਨੂੰ ਥੋੜ੍ਹੀ ਰਾਸ਼ਟਰਵਾਦੀ ਸਮਝਦੇ ਆ। ਕਮਿਊਨਿਸਟਾਂ ਨੂੰ ਉਸੇ ਹੀ ਕਿਤਾਬ ਦੇ ਵਿੱਚ ਲਿਖਿਆ ਕਿ ਸਾਡੇ ਦੁਸ਼ਮਣ ਨੰਬਰ 1 ਹੈਗੇ ਆ, ਉਹ ਵੀ ਰਾਸ਼ਟਰਵਾਦੀ ਨਹੀਂ, ਜਿਹੜੀ ਕਿ ਥੋੜ੍ਹੇ ਜਿਹੇ ਮੇਰੇ ਕਾਂਗਰਸ ਦੇ ਵੀਰ ਵੀ ਖਾਤਾ ਖਾ ਰਹੇ ਆ। ਅੰਦਰ ਬਾਹਰ ਦੀਆਂ ਗੱਲਾਂ ਨਹੀਂ ਹੁੰਦੀਆਂ, ਵਿਚਾਰ ਸਾਰੇ ਦੁਨੀਆ ਦੇ ਵਿੱਚ ਪੈਦਾ ਹੁੰਦੇ ਆ, ਸਾਰੇ ਦੁਨੀਆ ਉਹਨਾਂ ਨੂੰ ਵਰਤਦੀ ਆ। ਉਹ ਰੂਸ 'ਚ ਪੈਦਾ ਹੋਏ ਜਾਂ ਜਰਮਨੀ 'ਚ ਪੈਦਾ ਹੋਏ, ਹੁਣ ਤੁਸੀਂ ਕਹੋਗੇ ਕਿ ਇਹਨਾਂ ਦਾ ਵਿਚਾਰ ਡਿਕਟੇਟਰਸ਼ਿਪ ਦਾ ਹਿਟਲਰ ਤੋਂ ਆਇਆ, ਇਸ ਤਰ੍ਹਾਂ ਨਹੀਂ ਹੈ। ਇਹਨਾਂ ਗੱਲਾਂ 'ਚ ਨਾ ਪਾਓ, ਸੋਸ਼ਲਿਜ਼ਮ ਤੇ ਇਹਨਾਂ ਗੱਲਾਂ 'ਚ ਨਾ ਪਾਓ। ਸਾਡੇ ਦੇਸ਼ ਦਾ ਜਿਹੜਾ ਸਾਡਾ ਦੇਸ਼ ਬਹੁ ਪਛਾਈ ਬਹੁ ਕੌਮੀ ਦੇਸ਼ ਆ, 1 ਰੁਪਈਏ ਦੇ ਨੋਟ ਤੇ ਕਿੰਨੀਆਂ ਭਾਸ਼ਾ ਲਿਖੀਆਂ ਦੇਖ ਲਓ। ਜਗ੍ਹਾ ਮਿਲੀ, ਪਰ ਜਿਹੜੀ ਹੁਣ ਇਹ ਸਾਰੀ ਗੱਲ ਨੂੰ ਘੁਮਾਇਆ ਜਾ ਰਿਹਾ, ਕਦੀ ਬਾਲਾਕੋਟ ਦੇ ਨਾਂ ਤੇ, ਕਦੀ ਪੁਲਵਾਮਾ ਦੇ ਨਾਂ ਤੇ, ਕਦੀ ਕਸ਼ਮੀਰੀਆਂ ਦੇ ਨਾਂ ਤੇ, ਕਦੀ ਅਯੁੱਧਿਆ ਦੇ ਨਾਂ ਤੇ, ਕਿੱਧਰ ਨੂੰ ਲਿਜਾਇਆ ਜਾ ਰਿਹਾ ਦੇਸ਼, ਕਿ ਇਹ ਦੇਸ਼ ਸਿਰਫ ਤੇ ਸਿਰਫ ਹਿੰਦੂ ਰਾਸ਼ਟਰੀ ਬਣਾਉਣ ਲਈ ਜਾ ਰਹੀ ਹੈ ਸਾਰੀ ਗੱਲ, ਔਰ ਉਹਦੇ 'ਚ ਸੰਵਿਧਾਨ ਨੂੰ ਵੀ ਖਤਰਾ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਔਰ ਪਰ ਹਿੰਦੂ ਵੀ ਸਾਰੇ ਨਹੀਂ, ਦਲਿਤ ਉਹਦੇ 'ਚੋਂ ਬਾਹਰ ਆ, ਘੱਟ ਗਿਣਤੀਆਂ ਬਾਹਰ ਆ, ਆਦਿਵਾਸੀ ਬਾਹਰ ਆ, ਨੌਰਥ ਈਸਟ ਬਾਹਰ ਹੈਗੀ ਆ, ਕਸ਼ਮੀਰ ਦਾ ਤੁਸੀਂ ਹਾਲ ਠੀਕ ਹੈ। ਕਿੱਧਰ ਨੂੰ ਦੇਸ਼ ਨੂੰ ਜਾ ਰਹੇ? ਬਹੁਤ ਇੰਪੋਰਟੈਂਟ ਸਵਾਲ ਹੈ ਡਾਕਟਰ ਮੇਜਰ ਏਪੀ ਸੁਨਵਾਰੀਆ, ਮੈਨੂੰ ਇੱਕ ਸਵਾਲ ਦੇ ਦਿਓ। ਰਾਸ਼ਟਰਵਾਦ ਦਾ ਮਤਲਬ ਹੁੰਦਾ ਦੇਸ਼ ਨੂੰ ਜੋੜਨਾ, ਰਾਸ਼ਟਰਵਾਦੀ ਭਾਵਨਾ ਪੈਦਾ ਕਰਕੇ ਦੇਸ਼ ਨੂੰ ਜੋੜਨਾ ਹੁੰਦਾ, ਪਰ ਜਿਹੜਾ ਰਾਸ਼ਟਰਵਾਦ ਦਾ ਤੁਸੀਂ ਗੁਣਗਾਨ ਕਰਦੇ ਪਏ ਹੋ, ਉਹਦੇ ਨਾਲ ਐਂ ਲੱਗਦਾ ਕਿ ਦੇਸ਼ ਜੁੜੂਗਾ ਨਹੀਂ, ਦੇਸ਼ ਟੁੱਟੂਗਾ। ਬਨਜੀਤ ਜੀ, ਇੱਥੇ ਪਹਿਲੇ ਮੈਂ ਆਪ ਜੀ ਦੇ ਸਵਾਲ 'ਤੇ ਆਉਂ, ਮੈਨੂੰ ਬਹੁਤ, ਮੈਂ ਕਹੂੰ ਕਿ ਵਰਡ, ਮੈਨੂੰ ਤਰਸ ਆਉਂਦਾ ਕਾਂਗਰਸ ਦੇ ਬੁਲਾਰੇ ਇੱਥੇ ਬੈਠ ਕੇ ਹਾਈਜੈਕ ਕਰਨਾ ਚਾਹੁੰਦੇ ਸੀ ਰਿਪੋਰਟ ਨੂੰ। ਉਹਨਾਂ ਨੂੰ ਇਹ ਹੀ ਨਹੀਂ ਪਤਾ ਕਿ ਰਾਸ਼ਟਰਵਾਦ ਹੁੰਦਾ ਕੀ ਹੈ, ਉਹ ਬਾਰਡਰ 'ਤੇ ਜਾਣਾ ਰਾਸ਼ਟਰਵਾਦ ਨਹੀਂ ਹੁੰਦਾ, ਉੱਥੇ ਬਹੁਤ ਸਾਰੇ ਇਵੈਂਟ ਹੁੰਦੇ ਨੇ। ਇਹ ਕਹਿੰਦੇ ਕਿ ਅਸੀਂ ਪਤਾ ਨਹੀਂ ਕਿੰਨੀ ਕਿੰਨੀ ਉਹ ਸੈਕਰੀਫਾਈਸ ਕੀਤੇ ਨੇ, ਅੱਜ ਪੈ ਔਰ ਗੁਜਰਾਤ ਦੀ ਗੱਲ ਕੀਤੀ, ਕਿੰਨੇ ਲੋਕ। ਮੈਂ ਇੱਕ ਸਵਾਲ ਕਰ ਲਵਾਂ ਸਵਾਰੇ ਸਾਹਿਬ, ਤੁਸੀਂ ਮੇਰੇ ਪਹਿਲੇ ਸਵਾਲ ਦਾ ਜਵਾਬ ਨਹੀਂ, ਮੈਨੂੰ ਇੱਕ ਸਵਾਲ ਦਾ ਜਵਾਬ ਰਾਸ਼ਟਰਵਾਦੀ ਪਰਿਭਾਸ਼ਾ ਕੀ ਹੁੰਦੀ? ਬਾਰਡਰ 'ਤੇ ਜਾਣਾ ਪਰਿਭਾਸ਼ਾ ਨਹੀਂ ਤੁਸੀਂ ਕਹਿ ਰਹੇ ਹੋ, ਸਵਾਲ ਮੇਰਾ ਸੁਣੋ। ਪਰਿਭਾਸ਼ਾ ਕੀ ਹੁੰਦੀ ਹੈ? ਚੰਡਾ ਲਹਿਰਾਉਣਾ, ਨਾਰੇ ਮਾਰਨੇ, ਕੀ ਪਰਿਭਾਸ਼ਾ ਹੁੰਦੀ ਹੈ? ਰਾਸ਼ਟਰਵਾਦ ਜੋ ਹੈ ਉਹ ਦੇਸ਼ ਨੂੰ ਜੋੜਨ ਵਾਸਤੇ ਹੈ ਕਿ ਤੋੜਨ ਵਾਸਤੇ ਹੈ? ਮੈਂ ਕਹਿੰਦਾ ਰਾਸ਼ਟਰਵਾਦ ਦੇਸ਼ ਨੂੰ ਜੋੜਨ ਵਾਸਤੇ, ਤੋੜਨ ਵਾਸਤੇ। ਇਸ ਤੋਂ ਪਹਿਲਾਂ ਦੇਸ਼ ਟੁੱਟਿਆ ਹੋਇਆ ਸੀ, ਜਿਹੜਾ ਆਦਮੀ ਆਪਣੇ ਦੇਸ਼ ਨੂੰ ਦੇਸ਼ ਨਹੀਂ ਮੰਨਦਾ, ਉਹ ਦੇਸ਼ ਨੂੰ ਕਹਿੰਦਾ ਕਿ ਉਹ ਦੇਸ਼ ਰਾਸ਼ਟਰਵਾਦ ਬਾਰਡਰ ਤੇ ਜਾਣਾ ਰਾਸ਼ਟਰਵਾਦ ਨਹੀਂ ਹੈ, ਤੁਸੀਂ ਇਹ ਗੱਲ ਕਹਿ ਰਹੇ ਹੋ ਸਰਵਾਰੀ? ਰਾਸ਼ਟਰਵਾਦ ਕੀ? ਚੰਡਾ ਲਹਿਰਾਉਣਾ, ਨਾਰੇ ਲਾਉਣੇ, ਮੈਨੂੰ ਜੇ ਕੋਈ ਕਮਿਊਨਿਟੀ ਜਾਂ ਬਰਾਦਰੀ ਜਾਂ ਫਿਰਕਾ ਜਾਂ ਜਾਤ ਭਾਰਤ ਮਾਤਾ ਦੀ ਜੈ ਦਾ ਨਾਰਾ ਨਹੀਂ ਲਾਉਂਦੇ, ਉਹ ਰਾਸ਼ਟਰਵਾਦੀ ਹੈ ਕਿ ਨਹੀਂ ਹੈ? ਦੇਖੀਏ, ਇਹ ਮੈਂ ਤਾਂ ਉਹ ਆਪਣੀ ਆਤਮਾ ਨੂੰ ਪੁੱਛ ਲਊਗਾ ਕਿ ਉਹ ਰਾਸ਼ਟਰਵਾਦੀ ਹੈ ਕਿ ਨਹੀਂ। ਕੀ ਤਕਲੀਫ ਹੁੰਦੀ ਹੈ ਭਾਰਤ ਮਾਤਾ ਦੀ ਜੈ ਬੁਲਾਉਣ ਵਾਸਤੇ? ਕਈਆਂ ਦਾ ਨਹੀਂ ਇਹੋ ਜਿਹਾ ਵਿਸ਼ਵਾਸ ਹੈ, ਉਹ ਆਪਣੀ ਆਤਮਾ ਨੂੰ। ਅੱਛਾ, ਇੱਕ ਮਿੰਟ, ਅਸੀਂ ਪੁੱਲੇ ਸੌ ਦੇ ਹਾਲ ਕਰਾਂਗੇ, ਤਕਲੀਫ ਹੁੰਦੀ ਹੈ ਇਸ ਪੈਨਲ ਦੇ ਵਿੱਚ, ਜੇ ਭਾਰਤ ਮਾਤਾ ਦੀ ਜੈ ਕੋਈ ਨਹੀਂ ਲਾਊਗਾ ਤੇ ਉਹ ਦੇਸ਼ ਧਰੋਹੀ ਹੈ। ਕਿਸੇ ਦੇ ਕਹਿਣ ਤੇ ਸਵਾਲ ਨਹੀਂ,
इंडिया की मदर की डेफिनेशन साड़ी डिफरेंट है इधर मदर जिहड़ा इन्हां दा डेफिनेशन होर साड़ी होर है साड़ी एज ए होल पीपल जिहड़ी साड़ी नेशन है असी उन्हूं एज ए वर्किंग पीपल जिहड़े लोग है उन्हां नूं असी मदर दा दिंदे आ उह पीपल्स नूं ਇਹ ਡੈਫੀਨੇਸ਼ਨ ਹੈ ਦਾਨੀ ਬਾਨੀ ਨੂੰ ਮਦਰ ਕਹਿੰਦੇ ਆ ਇਹ ਹੀ ਫਰਕ ਆ ਸਾਡਾ ਹੋਰ ਕੀ ਹੈ ਔਰ ਅਸੀਂ ਇਹ ਜ਼ਬਰਦਸਤੀ ਹੈ ਨਾ ਭਾਰਤ ਮਾਤਾ ਦੀ ਕਈ ਲੋਕ ਆ ਜਿਹੜੇ ਭਾਰਤ ਮਾਤਾ ਦੀ ਜੈ ਨਹੀਂ ਵੀ ਕਹਿੰਦੇ ਉਹ ਕਹਿੰਦੇ ਭਾਰਤ ਹਿੰਦੁਸਤਾਨ ਜਿੰਦਾਬਾਦ ਇਹ ਮੈਨੂੰ ਸਮਝਾਓ ਵੀ ਇਹ ਕੀ ਮਾੜੀ ਗੱਲ ਕੀ ਹੈ ਭਾਰਤ ਹਿੰਦੁਸਤਾਨ ਜੈ ਹਿੰਦੁਸਤਾਨ ਦੀ ਜੈ ਹੋਵੇ ਜੈ ਭਾਰਤ ਹੋਵੇ ਇਹ ਮੱਲੋ ਮੱਲੀ ਧੱਕੇ ਨਾ ਕਰਨਾ ਚਾਹੁੰਦੇ ਆ ਦਿਸ ਇਜ਼ ਰੋਂਗ ਦਿਸ ਇਜ਼ ਰੋਂਗ ਜਿਹੜੇ ਆਪਣੀ ਉਹਨਾਂ 'ਤੇ ਨੈਸ਼ਨੈਲਿਟੀ 'ਤੇ ਸ਼ੱਕ ਨਹੀਂ ਕੀਤਾ ਜਾ ਸਕਦਾ ਭਾਰਤ ਮਾਤਾ ਕੀ ਜੈ ਕਹਿਣਾ ਚਾਹੋਗੇ ਤੁਸੀਂ ਬਿਲਕੁਲ ਕਿਉਂ ਨਹੀਂ ਕਹਾਂਗੇ ਪਰ ਭਾਰਤ ਮਾਤਾ ਹੈ ਕਿਹੜੀ ਇਹ ਤਾਂ ਸਮਝ ਲਓ ਉਹ ਅੱਜ ਸਾਡਾ BSNL ਮਰ ਗਿਆ ਸਭ ਤੋਂ ਵੱਡੀ ਕੰਪਨੀ ਤੇ ਜਿਹੜੀ ਅੰਬਾਨੀ ਦੀ ਕੰਪਨੀ ਜਿਹਨੂੰ ਇਹ ਭਾਰਤ ਮਾਤਾ ਸਮਝੋ 300 ਕਰੋੜ ਰੁਪਏ ਰੋਜ਼ ਕਮਾਉਂਦੀ ਮਤਲਬ ਇਹ ਭਾਰਤ ਮਾਤਾ ਅਸੀਂ ਉਹ ਭਾਰਤ ਮਾਤਾ ਨਹੀਂ ਅਸੀਂ ਤਾਂ ਜਿਹੜੇ ਸਾਡੇ ਲੋਕ ਹੈ ਜਿਹੜੇ ਪਹਿਲਾਂ ਗੱਲ ਕਹੀ ਹੈ ਜਿੱਥੇ ਕਿ ਇਹਨਾਂ ਜਿਹੜੇ ਵਾਅਦੇ ਕੀਤੇ ਸਾਡੇ ਦੇਸ਼ ਦੇ ਲੋਕਾਂ ਨਾਲ ਉਹਨਾਂ ਦੇ ਵਾਅਦਿਆਂ ਵਫਾ ਹੋਣਗੀਆਂ 15-15 ਲੱਖ ਜਿਹੜਾ ਇਹਨਾਂ ਨੇ ਕਿਹਾ ਸੀ ਉਹ ਦੇਣਗੇ ਜੇ ਸਾਡੇ ਦੇਸ਼ 'ਚ ਭ੍ਰਿਸ਼ਟਾਚਾਰ ਖਤਮ ਹੋਊਗਾ ਇਹਨਾਂ ਦਾ ਵੇਚ ਤਾਂ ਕਿਸਾਨ ਸਾਡੇ ਆਤਮ ਹੱਤਿਆ ਕਰਨ ਹੋਣੀ ਫਿਰ ਭਾਰਤ ਮਾਤਾ ਦੀ ਜੈ ਹੋਊ ਇਹ ਭਾਰਤ ਮਾਤਾ ਦੀ ਜੈ ਤਾਂ ਕਹਿੰਦੇ ਆ ਪਰ ਭਾਰਤ ਮਾਤਾ ਦੀ ਬੇਹੁਰਮਤੀ ਕਰ ਰਹੇ ਰੋਜ਼ ਬੇਹੁਰਮਤੀ ਕਰ ਰਹੇ ਸਵਾਲ ਇਹ ਉਹ ਲੋਕ ਨੇ ਜਿਨ੍ਹਾਂ ਨੇ ਨੌਕਰੀ ਮਿਲੇਗੀ ਤਾਂ ਭਾਰਤ ਮਾਤਾ ਦੀ ਜੈ ਆਪਣੇ ਆਪ ਕਹਿਣਗੇ ਜੇ ਬੇਰੁਜ਼ਗਾਰਾਂ ਨੂੰ ਨੌਕਰੀ ਮਿਲੇਗੀ ਭਾਰਤ ਮਾਤਾ ਦੀ ਜੈ ਆਪਣੇ ਆਪ ਕਹਿਣਗੇ ਜੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇਗਾ ਉਹ ਵੀ ਭਾਰਤ ਮਾਤਾ ਦੀ ਜੈ ਆਪਣੇ ਆਪ ਕਹਿਣਗੇ ਦੇਸ਼ ਉਹਨਾਂ ਲਈ ਸਭ ਤੋਂ ਪਹਿਲਾਂ ਹੈਗਾ ਪਰ ਭੁੱਖੇ ਢਿੱਡ ਭਾਰਤ ਮਾਤਾ ਦੀ ਜੈ ਕਿਵੇਂ ਬੋਲਿਆ ਜਾਵੇ ਭੁੱਖਮਰੀ ਭ੍ਰਿਸ਼ਟਾਚਾਰੀ ਬੇਰੁਜ਼ਗਾਰੀ ਗਰੀਬੀ ਇਹ ਜਦੋਂ ਤੱਕ ਖਤਮ ਨਹੀਂ ਹੋਣਗੇ ਜਿਹੜੇ ਅਸਲ ਮੁੱਦੇ ਹੈ ਕਿਹਾ ਕਿ ਰਾਸ਼ਟਰਵਾਦ ਦੇ ਨਾਅਰੇ ਲਾ ਕੇ ਸਾਨੂੰ ਤੁਹਾਨੂੰ ਕਿਤੇ ਉੱਲੂ ਤਾਂ ਨਹੀਂ ਬਣਾਇਆ ਜਾ ਰਿਹਾ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕ ਪੁੱਛਣੇ ਬੜਾ ਸਵਾਲ ਅਸੀਂ ਇਹ ਪੁੱਛਣੀ ਹੈ ਵਿਕਾਸ ਵਿਕਾਸ ਦੇ ਦਾਅਵੇ ਕਰਨ ਵਾਲੀ BJP ਕਿਉਂ ਚੁੱਕ ਰਹੀ ਹੈ ਰਾਸ਼ਟਰਵਾਦ ਦਾ ਮੁੱਦਾ ਬੰਸ ਸਿੰਘ ਬਰਾੜ ਜੀ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਬੰਸ ਸਿੰਘ ਬਰਾੜ ਜੀ ਜੋ ਤੁਹਾਡੇ ਵਰਗੇ ਲੋਕਾਂ ਨੇ ਸਿਆਸਤ ਸ਼ੁਰੂ ਕੀਤੀ ਸੀ ਤੁਹਾਡੀ ਇੱਕ ਸਿਆਸਤ ਨਵੇਕਲੀ ਕਿਸਮ ਦੀ ਹੈ ਵੱਖਰੀ ਕਿਸਮ ਦੀ ਹੈ ਜਿਹੜੀ ਕਿ ਆਮ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦੀ ਹੈਗੀ ਤੁਸੀਂ ਇੱਕ ਵੱਖਰੀ ਤਰ੍ਹਾਂ ਦੀ ਸਿਆਸਤ ਕਰਦੇ ਹੋ ਸਵਾਲ ਇਹ ਹੈਗਾ ਕਿ ਵੱਖਰੀ ਤਰ੍ਹਾਂ ਦੀ ਸਿਆਸਤ ਕਰਨ ਵਾਲੇ ਕਮਜ਼ੋਰ ਇੰਨੇ ਕਿ ਹੋ ਗਏ ਸਣੇ ਕਾਂਗਰਸ ਜਿਹੜੀ ਵੱਡੀ ਪਾਰਟੀ ਹੈ ਇਸ ਦੇਸ਼ ਦੀ ਸਣੇ ਕਾਂਗਰਸ ਉਹ ਪਾਰਟੀਆਂ ਇੰਨੀਆਂ ਕਮਜ਼ੋਰ ਹੋ ਗਈਆਂ ਕਿ ਇਹੋ ਜਿਹੇ ਨਾਅਰੇ ਦੇਸ਼ ਦੇ ਵਿੱਚ ਲੱਗਣੇ ਸ਼ੁਰੂ ਹੋ ਗਏ ਇਹ ਤੁਹਾਡਾ ਫੇਲਿਓਰ ਹੈ ਦੇਖੋ ਜੀ ਗੱਲ ਇਹ ਹੈ ਵੀ ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਲਿਆ ਡਾਕਟਰ ਸਾਹਿਬ ਨੇ ਜਿਹੜੀ ਗੱਲ ਕੀਤੀ ਸੀ ਨਾ ਵੀ ਨਹਿਰੂ ਅਤੇ ਗਾਂਧੀ ਨੂੰ ਅਸੀਂ ਮੰਨਦੇ ਨਹੀਂ ਵੈਰੀ ਫਰੈਂਕਲੀ ਅਸੀਂ ਕਾਮਰਸ ਜਿਹੜੇ ਨਹਿਰੂ ਐਂਡ ਗਾਂਧੀ ਦੀ ਬਹੁਤ ਰਿਸਪੈਕਟ ਕਰਦੇ ਹਾਂ ਠੀਕ ਬਹੁਤ ਸਾਡੀ ਸੋਸ਼ਲਿਜ਼ਮ ਵਿਚਾਰਧਾਰਾ ਉਹਨਾਂ ਦੀ ਹੈ ਜਿਹੜੀ ਇਹਨੂੰ ਕਹਿੰਦੇ ਨਾ ਐਨੀ ਵੇ ਚਲੋ ਤੁਹਾਡੇ ਅੱਛਾ ਅਸੀਂ ਰਿਸਪੈਕਟ ਕਰਦੇ ਹਾਂ ਔਰ ਉਹ ਨਹਿਰੂ ਜਿੰਨਾ ਇੰਟਰਨੈਸ਼ਨਲ ਨਹਿਰੂ ਸੀ ਸ਼ਾਇਦ ਬਹੁਤ ਘੱਟ ਲੋਕ ਹੋ ਗਏ ਜਿਹੜੇ ਨਹਿਰੂ ਸੀਗੇ ਅਸੀਂ ਉਹਦੀ ਸੈਂਟੀਫਿਕ ਥਾਟ ਸੀ ਉਹਦੀ ਵੀ ਰਿਸਪੈਕਟ ਗਾਂਧੀ ਐਂਡ ਨਹਿਰੂ ਅਗਲੀ ਗੱਲ ਹੈ ਵੀ ਜਿਹੜੀ ਸਾਡੀ ਸਿਆਸਤ ਹੈ ਜਿਹੜੀ ਸਾਡੀ ਆਮ ਲੋਕਾਂ ਦੀ ਮਾਸਸ ਦੀ ਸਿਆਸਤ ਹੈ ਅਸੀਂ ਸਾਡੀ ਸਿਆਸਤ ਭਗਤ ਸਿੰਘ ਦੀ ਹੈ ਸਾਡੀ ਐਗਜੈਕਟਲੀ ਨਹਿਰੂ ਦੀ ਸੈਂਟੀਫਿਕ ਸੋਸ਼ਲਿਜ਼ਮ ਦੀ ਜਿਹੜੀ ਸਿਆਸਤ ਉਹੀ ਹੈ ਅਨਫਾਰਚੁਨੇਟਲੀ ਡਿਵੈਲਟ ਕੀਤਾ ਗਿਆ ਕਾਂਗਰਸ ਦੇ ਵਿੱਚੋਂ ਵੀ ਬਹੁਤ ਸਾਰੇ ਹੌਲੀ ਹੌਲੀ ਟਾਈਮ ਜਦੋਂ ਆ ਗਿਆ ਉਹ ਡਿਵੈਲਟ ਨਹਿਰੂ ਨੂੰ ਛੱਡ ਗਏ ਸਾਰੇ ਗਾਂਧੀ ਨੂੰ ਛੱਡ ਗਏ ਮੈਂ ਸਵਾਲ ਹੋਰ ਕੀਤਾ ਸੀ ਬਸ ਮੈਂ ਸਵਾਲ ਕੀਤਾ ਸੀਗਾ ਤੁਹਾਡੀ ਸਿਆਸਤ ਤੁਹਾਡੀ ਵਿਚਾਰਧਾਰਾ ਕਿਤੇ ਕਮਜ਼ੋਰ ਪੈ ਗਈ ਇਸ ਲਈ ਰਾਸ਼ਟਰਵਾਦ ਦੇ ਨਾਅਰੇ ਲਾਉਣੇ ਪੈ ਗਏ ਨਹੀਂ ਇਹ ਨਹੀਂ ਕਹਿ ਸਕਦੇ ਵੀ ਸਾਡੀ ਵਿਚਾਰਧਾਰਾ ਜਿਹੜੀ ਹੈ ਉਹ ਦੈਟਸ ਗੋਇੰਗ ਔਨ ਇਹ ਦੁਨੀਆ 'ਚ ਚੱਲਣੀ ਹੈ ਸਾਡੇ ਵੀ ਚੱਲਣੀ ਹੈ ਇਹ ਕਲੈਸ਼ ਆਈਡੀਆਲੋਜੀ ਦਾ ਕਲੈਸ਼ ਚੱਲੀ ਜਾਣਾ ਇਹ ਕਲੈਸ਼ ਜਿਹੜੀ ਹੈ ਜਦੋਂ ਨਹਿਰੂਇਜ਼ਮ ਵੀਕ ਹੋ ਗਿਆ ਅਸੀਂ ਵੀ ਲੈਫਟ ਵੀ ਵੀਕ ਹੋ ਗਿਆ ਡੈਮੋਕ੍ਰੈਟਿਕ ਲੋਕ ਵੀ ਵੀਕ ਹੋ ਗਏ ਅਲਟੀਮੇਟਲੀ ਜਿਹੜੇ ਸਾਡੀਆਂ ਕਾਂਗਰਸ ਦੀਆਂ ਬਹੁਤ ਸਾਰੀਆਂ ਜਿਹੜੀਆਂ ਨੈਗੇਟਿਵ ਪਾਲਿਸੀਆਂ ਸੀ ਆ ਉਹਨੂੰ ਫਾਇਦਾ RSS BJP ਨੂੰ ਹੋਇਆ ਜਿਹੜਾ ਨਾਲ ਕੋਈ ਐਕਸ਼ਨ ਕੀਤਾ ਹੀ ਨਹੀਂ ਅਲਟੀਮੇਟਲੀ ਅਦਾਨੀ ਤੇ ਅਬਾਨੀ ਦਾ ਰਾਜ ਆ ਗਿਆ ਹੁਣ ਸਾਰਾ ਰਾਸ਼ਟਰਵਾਦ ਵੀ ਤਾਂ ਕਰਕੇ ਬਿਲਕੁਲ ਠੀਕ ਆ ਤੁਸੀਂ ਹੁਣ ਨੈਸ਼ਨੈਲਿਟੀ ਦੇ ਸਵਾਲ 'ਤੇ ਅੰਨਾ ਬਲਾਇੰਡ ਜਿਹੜਾ ਨੈਸ਼ਨਲਿਜ਼ਮ ਹੈ ਉਹਦੇ ਸਲੋਗਨ ਦੇ ਉੱਤੇ ਇਹ ਦੁਨੀਆ 'ਚ ਚੱਲਿਆ ਇਕਨੋਮਿਕ ਕ੍ਰਾਈਸਿਸ ਭਗਤ ਸਿੰਘ ਦੀ ਆਈਡੀਓਲੋਜੀ ਨੂੰ ਫਾਲੋ ਕਰਦੇ ਮੰਨਦੇ ਬਿਲਕੁਲ ਮੰਨਦੇ ਭਗਤ ਸਿੰਘ ਨੂੰ ਮੰਨਦੇ ਹੋ ਨਾ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਫਾਲੋ ਕਰਦੇ ਬਿਲਕੁਲ ਮੰਨਦੇ ਆ ਬਿਲਕੁਲ ਭਗਤ ਸਿੰਘ ਨੂੰ ਭਗਤ ਸਿੰਘ ਨੂੰ ਬੱਚਾ ਬੱਚਾ ਸ਼ਹੀਦ ਆਜ਼ਮ ਭਗਤ ਸਿੰਘ ਕਹਿੰਦੇ ਭਗਤ ਸਿੰਘ ਕੋਲੇ ਸ਼ਹੀਦ ਦਾ ਦਰਜਾ ਹੈਗਾ ਹੈਗਾ ਬਿਲਕੁਲ ਇਹ ਤਾਂ ਹੁਣ ਇਹ ਦੱਸੋ ਨਾ ਅਸੀਂ ਤਾਂ ਸ਼ਹੀਦ ਮੰਨਦੇ ਦਵਾ ਸਕੀਆਂ ਅਸੀਂ ਭਗਤ ਸਿੰਘ ਨੂੰ ਸ਼ਹੀਦ ਦਾ ਦਰਜਾ ਵੈਸੇ ਭਗਤ ਸਿੰਘ ਨੂੰ ਜ਼ਰੂਰਤ ਨਹੀਂ ਹੈਗੀ ਭਗਤ ਸਿੰਘ ਨੂੰ ਜ਼ਰੂਰਤ ਨਹੀਂ ਹੈਗੀ ਲੋੜ ਨਹੀਂ ਭਗਤ ਸਿੰਘ ਨੂੰ ਜ਼ਰੂਰਤ ਨਹੀਂ ਹੈਗੀ ਮੈਂ ਉਸ ਥਾਟ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਐਗਜ਼ੈਕਟਲੀ ਕੋਈ ਲੋੜ ਪਰ ਸਵਾਲ ਹੈਗਾ ਜੇ ਤੁਸੀਂ ਉਸ ਵਿਚਾਰਧਾਰਾ ਤੇ ਕੰਮ ਕਰਦੇ ਹੋ ਉਸ ਵਿਚਾਰਧਾਰਾ ਨੂੰ ਤੁਸੀਂ ਦੇਸ਼ ਦੀਆਂ ਕਿਤਾਬਾਂ ਵਿੱਚ ਕਿਉਂ ਨਹੀਂ ਦਰਜ ਕਰਵਾ ਸਕੇ ਮੇਰਾ ਸਵਾਲ ਇਹ ਹੈ ਬੰਸ ਸਿੰਘ ਬਰਾੜ ਜੀ ਦੇਖੋ ਇਹ ਤਾਂ ਗੱਲ ਵੱਖਰਾ ਇਸ਼ੂ ਹੈ ਨਾ ਪਰ ਅਸੀਂ ਉਸ ਸਿਧਾਂਤ ਨੂੰ ਮੰਨਦੇ ਹਾਂ ਉਹ ਸਿਧਾਂਤ ਜਿਹੜਾ ਸਦੀਵੀ ਹੈ ਉਸ ਨੂੰ ਕੋਈ ਫੇਲ ਕਰ ਨਹੀਂ ਸਕਦਾ ਉਹ ਦਲਿਤ ਨੌਜਵਾਨਾਂ ਦੇ ਹਿੰਦੁਸਤਾਨ ਦੇ ਮਾਸਲ ਦੇ ਸਭ ਦੇ ਬੱਚੇ ਬੱਚੇ 'ਚ ਹੈ
ਕੋਈ ਉਹਨੂੰ ਡਿਨਾਈ ਨਹੀਂ ਕਰ ਸਕਦਾ। ਬੰਸ ਸਿੰਘ ਬਰਾੜ ਜੀ, ਉਸ ਸਿਧਾਂਤ ਦੇ ਉੱਤੇ ਰਾਸ਼ਟਰਵਾਦ ਵਾਲਾ ਸਿਧਾਂਤ ਕਿਉਂ ਥੋਪਿਆ ਜਾ ਰਿਹਾ? ਫਿਰ ਥੋਪਿਆ ਜਾ ਰਿਹਾ ਭਗਤ ਸਿੰਘ, ਆਪਣੇ ਆਪ ਵਿੱਚ ਰਾਸ਼ਟਰਵਾਦ ਦੀ ਪਰਿਭਾਸ਼ਾ ਇਹ ਦੇਖੋ ਕੈਪੀਟਲਿਜ਼ਮ ਜਿਹੜਾ ਹੈ ਅਸਲ ਵਿੱਚ ਭਾਰਤ ਦਾ ਨਾਂ ਹੈ ਭਗਤ ਸਿੰਘ, ਅਸੀਂ ਤਾਂ ਇਹ ਪੜਿਆ ਬਚਪਨ ਤੋਂ। ਬੰਸ ਸਿੰਘ ਬਰਾੜ ਜੀ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਪਰ ਇਹ ਅਨਫਾਰਚੂਨੇਟਲੀ ਜਿਹੜਾ ਨੈਗੇਟਿਵ ਪਾਲਿਸੀਆਂ ਜਿਹੜੀਆਂ ਸਾਡੇ ਹਿੰਦੁਸਤਾਨ 'ਤੇ ਭਾਰੂ ਹੋ ਗਈਆਂ, ਔਰ ਅਦਾਨੀ ਬਾਨੀ ਦਾ ਰਾਜ ਆ ਗਿਆ, ਫਾਸਿਸਟਾਂ ਦਾ ਰਾਜ ਆ ਗਿਆ, ਉਹ ਜਿਹੜੇ ਕਿ ਬਿਲਕੁਲ ਸਾਡੇ ਹਿੰਦੁਸਤਾਨ ਦੇ ਭਗਤ ਸਿੰਘ ਦੇ ਐਂਟੀ ਜਿਹੜੀ ਥਾਟ ਹੈ ਉਹ ਕਾਬਜਾਬ ਹੋ ਗਈ ਹੈ। ਡਾਕਟਰ ਗੁਰਪ੍ਰੀਤ ਸਿੰਘ ਇਹ ਗੱਲ ਕਹਿ ਰਹੇ ਆ ਕਿ ਕਾਰਪੋਰੇਟ ਕਲਚਰ ਨੇ ਸਾਡੇ ਮੁਲਕ ਦੇ ਵਿੱਚ ਜਿਹੜੀ ਵਿਚਾਰਧਾਰਾ ਸੀ ਉਹਦਾ ਕਾਨ ਕੀਤਾ। ਐਬਸੋਲੂਟਲੀ ਕੀਤਾ ਜੀ, ਆਈ ਟੋਟਲੀ ਅਗਰੀ ਵਿਦ ਹਿਮ। ਮੈਨੂੰ ਤੁਸੀਂ ਇਹ ਦੱਸੋ, ਜਦੋਂ ਭਗਤ ਸਿੰਘ ਹੋਰੀ ਆਏ ਹੈ ਆਪਣੇ ਲਾਈਮਲਾਈਟ ਦੇ ਵਿੱਚ, ਮੋਟੀਵੇਟ ਹੋ ਕੇ ਆਏ ਆ ਚੰਦਰ ਸ਼ੇਖਰ ਆਜ਼ਾਦ ਤੋਂ, ਉਹਨਾਂ ਦੇ ਅੰਦਰ ਜਜ਼ਬਾ ਜਾ ਗਿਆ, ਉਹ ਕੀ ਕਹਿੰਦੇ ਸੀ? ਕੋਈ ਪੰਜਾਬ ਸੇ, ਕੋਈ ਮਹਾਰਾਸ਼ਟਰ ਸੇ, ਕੋਈ ਯੂਪੀ ਸੇ, ਕੋਈ ਬੰਗਾਲ ਸੇ, ਇਹ ਤਾਂ ਕਹਿੰਦੇ ਆ ਵੀ ਜਿਹੜਾ ਹਿੰਦੂ ਹੈ ਉਹ ਰਾਸ਼ਟਰਵਾਦੀ ਹੈ ਅਤੇ ਜਿਹੜਾ ਦੂਜਾ ਉਹ ਤਾਂ ਹੈ ਹੀ ਨਹੀਂ, ਉਹ ਤਾਂ ਹਿੰਦੁਸਤਾਨੀ ਵੀ ਹੈ ਨਹੀਂ, ਭਾਰਤੀ ਵੀ ਹੈ ਨਹੀਂ, ਉਹ ਰਾਸ਼ਟਰਵਾਦੀ ਕਿਵੇਂ ਹੋ ਸਕਦਾ? ਕਿੱਥੇ ਸੋਚ? ਲਤਾ ਮੰਗੇਸ਼ਕਰ ਨੇ ਇੱਕ ਵਾਰੀ ਗਾਣਾ ਗਾਇਆ ਸੀਗਾ, ਨਹਿਰੂ ਦੀਆਂ ਤਰ੍ਹਾਂ ਤਰ੍ਹਾਂ ਕਰਾਤੀ ਸੀ, ਦਰ ਲੱਖਾਂ ਵਗਦੀਆਂ ਸੀ, ਉਹਦੇ 'ਚ ਵੀ ਕਿਹਾ ਠੀਕ ਹੈ ਬਾਰਡਰ 'ਤੇ ਜਿਹੜੇ ਲੜਦੇ ਸੀਗੇ ਉਹ ਸਾਰੇ ਹਿੰਦੁਸਤਾਨੀ ਨੇ, ਵੀ ਵਰ ਆਲ ਟੁਗੈਦਰ ਇਨ ਦਿਸ, ਰਾਸ਼ਟਰਵਾਦ ਇਜ਼ ਅ ਕਲੈਕਸ਼ਨ ਇਨ ਸਪੈਸ਼ਲੀ, ਇਦੋਂ ਵੱਡਾ ਤਾਂ ਰਾਸ਼ਟਰਵਾਦ ਤੇ ਡੈਮੋਕ੍ਰੇਸੀ ਤੇ ਇੰਟੈਗਰਲ ਕੋਈ ਚੀਜ਼ ਹੈ ਹੀ ਨਹੀਂ ਜਿਹੜਾ ਹਿੰਦੁਸਤਾਨ ਹੈ। ਇੱਥੇ 250-300-400 ਪਤਾ ਨਹੀਂ ਕਿੰਨੀਆਂ ਲੈਂਗੁਏਜ, ਮੈਨੂੰ ਤਾਂ ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਇੰਨੀਆਂ ਲੈਂਗੁਏਜਸ ਹੈ, ਉਹਦੇ ਬਾਵਜੂਦ ਵੀ ਆਰ ਟੁਗੈਦਰ। ਇਹਨਾਂ ਨੇ ਮੋਦੀ ਆਇਆ ਹੈਗਾ ਡਿਵੀਜ਼ਨ 'ਤੇ, ਹਿੰਦੂ ਪੋਲਰਾਈਜੇਸ਼ਨ ਦੇ ਉੱਤੇ ਇਹ ਜਿੱਤੇ ਨੇ, ਔਰ ਇਹ ਹੁਣ ਪੂਰਾ ਰੱਜ ਕੇ ਕਰ ਰਹੇ ਹੈ। ਇਹ ਉੱਥੇ ਜਾ ਕੇ ਤੁਸੀਂ ਇਹ ਦੱਸੋ ਮੈਨੂੰ, ਰਾਸ਼ਟਰਵਾਦੀ ਹੋ ਸਕਦਾ ਬੰਦਾ ਜਿਹੜਾ ਕਹਿੰਦਾ ਅਲੈਗਜ਼ੈਂਡਰ ਬਿਹਾਰ 'ਚ ਆਇਆ ਸੀ? ਉਹਨੂੰ ਇਹ ਨਹੀਂ ਪਤਾ ਵੀ ਅਲੈਗਜ਼ੈਂਡਰ ਬਿਹਾਰ 'ਚ ਕਦੇ ਗੜਿਆ ਹੀ ਨਹੀਂ, ਬਿਹਾਰੀਆਂ ਨੇ ਕੁੱਟ ਕੁੱਟ ਕੇ ਕੱਢਤਾ, ਇਹ ਪ੍ਰਧਾਨ ਮੰਤਰੀ ਹੈ, ਔਰ ਇਹਨਾਂ ਦਾ ਇਹ ਆਈਡੀਓਲੋਗ ਹੈ ਜਿਹੜੇ ਕਹਿੰਦੇ ਆ ਇਹਦੇ ਬਗੈਰ ਦੇਸ਼ ਖਿਲਰ ਜੂਗਾ। ਜੈਟਲੀ ਵਰਗੇ ਲਾਇਰ ਨੂੰ ਫਿਟੇ ਮੂੰਹ ਹੈ ਜਿਹਨੂੰ ਇਹ ਨਹੀਂ ਪਤਾ, ਮੇਰੇ ਪ੍ਰਧਾਨ ਮੰਤਰੀ ਨੂੰ ਇਹ ਨਹੀਂ ਪਤਾ, ਸਵਾਲ ਇਹ ਹੈ ਕਿ ਇਹ ਰਾਸ਼ਟਰਵਾਦੀ ਪੱਠੀ ਦੇ ਵਿੱਚ ਕਿਉਂ ਅਸੀਂ ਸਾਰੇ ਦੇਸ਼ ਨੂੰ ਪਾਉਣਾ ਚਾਹੁੰਦੇ ਹਾਂ, ਕਿਉਂ ਇਹੋ ਜਿਹਾ ਜਵਾਰ ਭਾਟਾ ਅਸੀਂ ਲਿਆ ਹੋਇਆ ਮੁਲਕ ਦੇ ਵਿੱਚ, ਰਾਸ਼ਟਰਵਾਦ ਰਾਸ਼ਟਰਵਾਦ, ਇੰਨੇ ਸਾਰੇ ਮੁੱਦੇ ਹੈ ਕਿ ਅਸੀਂ ਉਹਨਾਂ ਦੀ ਗੱਲ ਕਰੋ, ਤੁਸੀਂ ਇੰਨੇ ਕੰਮ ਕੀਤੇ, ਕੰਮ ਕੀਤੇ ਨਾ ਕੀਤੇ 5 ਸਾਲ ਤੁਸੀਂ ਕੀਤੇ, ਉਹ ਕੰਮ ਜਾ ਕੇ ਦੱਸੋ ਨਾ ਤੁਸੀਂ ਵੀ ਅਸੀਂ ਆਹ ਪੁੱਲ ਬਣਾਤੇ। ਇੱਕ ਮਿੰਟ ਪਲੀਜ਼ ਡਾਕਟਰ ਸਾਹਿਬ, ਤੁਸੀਂ ਇੰਨੇ ਕੰਮ ਕੀਤੇ ਆ, ਤੁਸੀਂ ਇੰਨੀਆਂ ਯੋਜਨਾਵਾਂ ਲੈ ਕੇ ਆਏ ਹੋ, ਤੁਸੀਂ ਉਹਦਾ ਜ਼ਿਕਰ ਕਰੋ ਨਾ ਸਾਰੇ ਕਿਤੇ ਜਾ ਕੇ, ਤੁਸੀਂ ਹਰ ਕਿਤੇ ਰੈਲੀ ਜਾ ਕੇ ਸਵਾਲ ਸੁਣ ਲਓ, ਸਵਾਲ ਸੁਣ ਲਓ, ਹਰ ਰੈਲੀ ਦੇ ਵਿੱਚ ਜਾ ਕੇ ਤੁਸੀਂ ਪਾਕਿਸਤਾਨ ਦਾ ਨਾਮ ਲੈ ਰਹੇ ਹੋ, ਠੀਕ ਹੈ, ਤੁਸੀਂ ਹਰ ਰੈਲੀ ਜਾ ਕੇ ਏਅਰ ਸਟ੍ਰਾਈਕ ਦਾ ਰੋਲਾ ਪਾ ਰਹੇ ਹੋ, ਤੁਸੀਂ ਉਹ ਰੋਲਾ ਕਿਉਂ ਪਾ ਰਹੇ ਹੋ? ਤੁਹਾਡੇ ਕੋਲ ਇੰਨਾ ਕੁਛ ਹੈਗਾ, ਤੁਸੀਂ ਫੌਜ ਦੇ ਨਾਂ ਤੇ ਸਿਆਸਤ ਕਿਉਂ ਕਰਦੇ ਪਏ ਹੋ? ਕੇਪੀ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦਾ, ਅਸੀਂ ਤਾਂ ਇਹ ਮੁੱਦਾ ਲੈ ਕੇ ਹੀ ਨਹੀਂ ਆਏ, ਇਹ ਮੁੱਦਾ ਤੋਂ ਜਦੋਂ ਏਅਰ ਸਟ੍ਰਾਈਕ ਹੋਈ ਤਾਂ ਕੌਣ ਲੈ ਗਿਆ? 21 ਪਾਰਟੀਆਂ ਦੀ ਮੀਟਿੰਗ ਹੋਈ ਸੀ ਜਿੱਥੇ ਕਾਂਗਰਸ ਦਾ ਜਿਹੜਾ ਨੈਸ਼ਨਲ ਪ੍ਰੈਜ਼ੀਡੈਂਟ ਹੈ ਉਹਨੂੰ ਇਹ ਕੀਤਾ ਸੀ, ਇਹ ਸਵਾਲ ਉੱਥੇ ਸ਼ੁਰੂ ਹੋਇਆ। ਸਾਨੂੰ ਜਿਹੜੇ ਕੰਮ ਕੀਤੇ ਨੇ ਸਾਡੇ 22.5 ਕਰੋੜ ਬੈਨੀਫਿਸ਼ਰੀ ਨੇ, ਉਹ ਅਸੀਂ ਇਲੈਕਸ਼ਨ ਮੁੱਦਾ ਨਹੀਂ ਬਣਾਇਆ, ਇਲੈਕਸ਼ਨ ਮੁੱਦਾ ਹੁਣ ਮੇਰੇ ਕਾਂਗਰਸ ਦੇ ਬੁਲਾਰੇ ਗੱਲ ਕਰਨ ਲੱਗੇ ਅੱਜ ਗੁਜਰਾਤ ਦੀ, 58 ਸਾਲ ਕੇ ਬਾਅਦ ਤੇ ਇਹਨਾਂ ਨੇ ਅੱਜ ਮੀਟਿੰਗ ਕੀਤੀ ਹੈ ਗੁਜਰਾਤ ਵਿੱਚ, ਔਰ ਉੱਥੇ ਕੀ ਹੋਇਆ? ਅੱਜ ਕਿੱਥੇ ਗਿਆ ਉਹ ਜਬ ਇਹਨਾਂ ਦੀ ਮੈਡਮ ਪ੍ਰਿਯੰਕਾ ਵਾਡਰਾ ਜੀ, ਮੈਂ ਤਾਂ ਉਹਨਾਂ ਨੂੰ ਵੀ ਵਾਡਰਾ ਜੀ ਬੋਲੂੰਗਾ, ਇਹ ਮੋਦੀ ਜੀ ਜੋ ਪ੍ਰਾਈਮ ਮਿਨਿਸਟਰ, ਮੇਰੇ ਪ੍ਰਾਈਮ ਮਿਨਿਸਟਰ ਨਹੀਂ, ਇਹਨਾਂ ਦੇ ਵੀ ਪ੍ਰਾਈਮ ਮਿਨਿਸਟਰ ਨੇ, ਪਰ ਉਹ ਜਿਹਨੂੰ ਚੋਰ ਬੋਲਦੇ ਆ, ਅੱਜ ਚੌਕੀਦਾਰਾਂ ਦੀ ਜਿਹੜੀ ਜੀ ਹੈ ਨਾ ਯੂਨੀਅਨ ਨੇ ਇਹਨਾਂ ਦੇ ਕੇਸ ਕੀਤਾ ਹੋਇਆ, ਇਹ ਛੱਡੀਏ, ਅਸੀਂ ਨਹੀਂ ਮੁੱਦਾ ਦਿੱਤਾ ਇਹ ਰਾਸ਼ਟਰਵਾਦ ਦਾ, ਇਹ ਤਾਂ ਜਿਹੜੇ ਸਾਡੇ ਕੋਲ ਵਿਕਾਸ ਦੇ ਬਹੁਤ, ਇਹ ਅਸੀਂ ਗਵਰਨਮੈਂਟ ਹੈ, ਇਹ ਅਪੋਜੀਸ਼ਨ ਹੈ, ਕਿਉਂ ਇਹ ਲੈ ਕੇ ਆਉਂਦੇ ਨੇ? ਕਰੋ ਸਾਨੂੰ ਪੁੱਛੇ ਸਵਾਲ ਇਹ ਹੈਗਾ ਡਾਕਟਰ ਸਨਵਾਰੀਆ ਦਾ ਵੀ ਸਵਾਲ ਵਾਜਬ ਹੈਗਾ ਕਿ ਵਿਰੋਧੀ, ਮੈਂ ਪਹਿਲਾਂ ਵੀ ਸਵਾਲ ਕੀਤਾ ਸੀ ਕਿ ਵਿਰੋਧੀ ਇੰਨੇ ਕਮਜ਼ੋਰ ਹੋ ਗਿਆ ਕਿ ਇਹਨਾਂ ਨੇ ਉਹ ਮੁੱਦੇ ਚੁੱਕੇ ਨਹੀਂ ਜਿਹੜੇ ਸਰਕਾਰ ਤੇ ਚੁੱਕਣੇ ਚਾਹੀਦੇ ਸੀ? ਨਹੀਂ ਨਹੀਂ, ਬਿਲਕੁਲ ਮੁੱਦੇ ਵਿਰੋਧੀ ਚੁੱਕ ਰਹੇ ਆ, ਦੇਸ਼ ਚੁੱਕ ਰਿਹਾ, ਇਹਨਾਂ ਕੋਲੇ ਗਣਾਉਣ ਵਾਸਤੇ ਇੱਕ ਵੀ ਉਪਲਬਧੀ ਹੈ ਨਹੀਂ, ਕੋਈ ਕੋਈ ਇੱਕ ਕੰਮ ਦੱਸ ਦੇਣ ਜਿਹੜੇ ਇਹਨਾਂ ਆਪਦੇ ਮੈਨੀਫੈਸਟੋ ਚੋਂ ਇੱਕ ਚੀਜ਼ ਦੱਸ ਦੇਣ ਜਿਹੜੀ ਇਹਨਾਂ ਨੇ ਕੀਤੀ ਹੋਵੇ। ਇਹ ਸਭ ਤੋਂ ਵੱਧ ਪਵਿੱਤਰ ਮੰਨਦੇ ਸੀ ਗੰਗਾ ਮਾਂ ਨੂੰ,
ਕਹਿੰਦੇ ਗੰਗਾ ਮਈਆ ਨੇ ਬੁਲਾਇਆ ਉਹਨੂੰ ਉਹਦੇ ਤੇ ਕਰੋੜਾਂ ਰੁਪਏ ਖਾ ਗਏ ਉਹਦਾ ਕੁਛ ਨਹੀਂ ਕੀਤਾ ਦੇਸ਼ ਨੂੰ ਲੁੱਟ ਕੇ ਖਾ ਗਏ ਤੁਸੀਂ ਮੈਂ ਤੁਹਾਨੂੰ ਦੱਸਦਾ ਤੁਸੀਂ ਦੱਸੋ ਵੀ ਜਿਹੜਾ ਛੋਟਾ ਬਿਜ਼ਨਸਮੈਨ ਸੀ ਜਿਹਦੇ ਸਿਰ ਤੇ ਜਿਹੜੇ ਗ੍ਰਾਮ ਸਵਰਾਜ ਦੀ ਜਿਹੜੀ ਗੱਲ ਮਹਾਤਮਾ ਗਾਂਧੀ ਨੇ ਕੀਤੀ ਜਿਹਦੇ ਸਿਰ ਤੇ ਸਾਰਾ ਦੇਸ਼ ਚੱਲ ਰਿਹਾ ਸੀ ਉਹ ਇਹਨਾਂ ਨੇ ਇੱਕਦਮ ਨੋਟਬੰਦੀ ਕਰਕੇ ਬੰਦ ਕਰਾਤਾ GST ਲਾ ਕੇ ਜਿਵੇਂ ਸਾਹ ਕੱਢਤਾ ਉਹ ਕੱਲ੍ਹ ਲੁਧਿਆਣੇ ਮੈਂ ਗਿਆ ਬਹੁਤ ਸਾਰੇ ਬਿਜ਼ਨਸਮੈਨ ਇਹੀ ਕਹਿ ਰਹੇ ਕਿ ਸਾਨੂੰ GST ਨੇ ਮਾਰਤਾ ਉਹ ਇਹ ਉਹਨੂੰ ਕਹਿੰਦੇ ਸਾਡਾ ਬਹੁਤ ਵੱਡੀ ਉਪਲਬਧੀ ਹੈ ਉਹ ਕੀ ਹੈ ਉਹ ਸਿਰ ਤੇ ਸਿਰ ਅੰਬਾਨੀ ਤੇ ਅਡਾਨੀ ਨੂੰ ਇਹਨਾਂ ਨੇ ਤਕੜੇ ਕੀਤਾ ਦੇਸ਼ ਨੂੰ ਲੁੱਟਿਆ ਉਹਨੂੰ ਇਹ ਰਾਸ਼ਟਰਵਾਦ ਕਹਿੰਦੇ ਅਸੀਂ ਇਹਨਾਂ ਦੇ ਰਾਸ਼ਟਰਵਾਦ ਨਾਲ ਸਹਿਮਤ ਨਹੀਂ ਸਮਝੀ ਸਿੰਘ ਰਾਸ਼ਟਰਵਾਦ ਜ਼ਿਕਰ ਹੋ ਰਿਹਾ ਇੱਥੇ ਤਿੰਨ ਚਾਰ ਨਾਮ ਵਾਰ ਵਾਰ ਆ ਰਹੇ ਆ ਉਹ ਸਾਰੇ ਕਾਰਪੋਰੇਟ ਘਰਾਣੇ ਦੇ ਨਾਮ ਆ ਰਹੇ ਆ ਰਾਸ਼ਟਰਵਾਦ ਬਨਾਮ ਕਾਰਪੋਰੇਟ ਹੈ ਰਾਸ਼ਟਰਵਾਦ ਬਨਾਮ ਦਹਿਸ਼ਤਗਰਦੀ ਹੈ ਹੈ ਕੀ ਹੈ ਰਾਜਨੀਤੀ ਸਾਡੀ ਕਿਸ ਰਸਤੇ ਤੇ ਜਾ ਰਹੀ ਹੈ ਬਨਾਮ ਨਹੀਂ ਹੈ ਉਹ ਨਾਲ ਹੀ ਆ ਇਕੱਠੀ ਨਾਲ ਬਨਾਮ ਨਹੀਂ ਹੈਗਾ ਅਸਲੀਅਤ ਇਹ ਹੈ ਕਿ 1997 ਤੋਂ ਬਾਅਦ ਜਦੋਂ ਤੋਂ ਲਿਬਰਲ ਪਾਲਿਸੀ ਸਾਡੇ ਦੇਸ਼ 'ਚ ਚੱਲੀਆਂ ਧਨ ਦਾ ਧਰੁਵੀਕਰਨ ਹੋਇਆ ਸਭ ਤੋਂ ਪਹਿਲਾਂ ਧਨ ਦਾ ਧਰੁਵੀਕਰਨ ਹੋਇਆ ਕੁਛ ਕੁ ਲੋਕਾਂ ਦੇ 2 ਦਰਜਨ ਲੋਕ ਹੈ ਜਿਹੜੇ ਸਾਰੇ ਦੇਸ਼ ਦੀ ਅਰਥ ਵਿਵਸਥਾ 'ਤੇ ਇਸ ਵੇਲੇ ਟੋਟਲ ਕੰਟਰੋਲ ਕਰੀ ਬੈਠੇ ਬਾਕੀ ਤਾਂ ਅਸੀਂ ਧਮਾਤੜ ਆਪਣਾ ਦਿਨ ਕੱਟੀ ਕਰ ਰਹੇ ਹਾਂ ਉਹਦੇ ਕਰਕੇ ਕੀ ਹੋਇਆ ਕਿ ਹੁਣ ਜਦੋਂ ਡਿਸਟ੍ਰੀਬਿਊਟਿਵ ਜਸਟਿਸ ਨਹੀਂ ਇਕਨੋਮਿਕਸ ਵਾਲੇ ਇਹਨੂੰ ਚੰਗੇ ਤਰੀਕੇ ਨਾਲ ਜੈਤਲੀ ਜੀ ਵੀ ਸਮਝਦੇ ਹੋਣਗੇ ਕਿ ਥੱਲੇ ਜਿਹੜੀ ਆ ਉਹ ਮਾਰਕੀਟ ਜਿਹੜੀ ਸਕਵੀਜ਼ ਹੋ ਗਈ ਆ ਉਹ ਇੰਨੀ ਮਾਰਕੀਟ ਘੱਟ ਗਈ ਹੈ ਕਿ ਦੇਸ਼ ਦੀ ਅਰਥ ਵਿਵਸਥਾ ਜਿਹੜੀਆਂ ਅਚੀਵਮੈਂਟ ਦੇ ਬੜੇ ਬੜੇ ਮਾਰੇ ਸੀਗੇ ਇਹਨਾਂ ਨੇ ਦਮ ਕਰੇ ਉਹ ਨਹੀਂ ਹੋ ਸਕਦੇ ਅਤੇ ਗੱਡੀ ਜਿਹੜੀ ਆ ਹੌਲੀ ਹੌਲੀ ਉਹ ਪਿਛਲੇ 20-25 ਸਾਲਾਂ 'ਚ ਅਰਥ ਜਿਹੜੀ ਲੋਕਾਂ ਦੇ ਵਿਕਾਸ ਦੀ ਗੱਲ ਸੀਗੀ ਪਿਛਲੀ ਵਾਰੀ ਨਾਰਾ ਕਿਹੜਾ ਸੀਗਾ BJP ਦਾ ਸਭ ਦਾ ਸਾਥ ਸਭ ਦਾ ਵਿਕਾਸ ਐਤਕੀ ਕਿਉਂ ਨਹੀਂ ਬਈ ਐਤਕੀ ਕਿਉਂ ਨਹੀਂ ਨਾਰਾ ਉਹ ਹੈਗਾ ਉਹਦਾ ਕਾਰਨ ਇਹ ਕਿ ਹੋਇਆ ਹੀ ਨਹੀਂ ਕੁਛ ਨਾ ਕਿਸੇ ਦਾ ਵਿਕਾਸ ਹੋਇਆ ਨਾ ਸਭ ਦਾ ਸਾਥ ਰਿਹਾ ਉਲਟਾ ਇਸ ਪਾਸੇ ਰਾਸ਼ਟਰਵਾਦ ਵਾਲੇ ਹੁਣ ਏਜੰਡੇ ਦੇ ਉੱਤੇ ਚੋਣ ਇਸ ਵੇਲੇ ਲੜੀ ਜਾਂਦੀ ਹੈ ਉੱਧਰੋਂ ਕਾਂਗਰਸ ਜਿਹੜੀ ਹੈ ਰਫਾਲ ਮੈਂ ਕਿਉਂ ਕਹਿੰਦਾ ਇਸ ਕਰਕੇ KP ਸਿੰਘ ਜੀ ਜਿਸ ਗੱਲ ਦਲਦਲ ਦੇ ਵਿੱਚ ਇਕਾਨਮੀ ਨੂੰ ਫਸਾ ਤਾ ਉਹਦੇ 'ਚੋਂ ਨਹੀਂ ਨਿਕਲਣ ਵਾਲੇ ਔਰ ਸਭ ਤੋਂ ਖਤਰਨਾਕ ਗੱਲ ਜਿਹੜੀ ਰਾਸ਼ਟਰਵਾਦ ਦਾ ਆਫਸ਼ੂਟ ਜਿਹੜਾ ਨਿਕਲ ਰਿਹਾ ਸਾਡੀਆਂ ਹਾਈ ਕੋਰਟ ਅਤੇ ਸੁਪਰੀਮ ਕੋਰਟਾਂ ਅਤੇ ਫੌਜ ਇਹ ਅਜੇ ਇਹਨਾਂ ਦੇ ਸਿਆਸੀ ਸੇਕ ਤੋਂ ਬਚੀਆਂ ਹੋਈਆਂ ਸੀ ਇਹਨਾਂ ਨੇ ਉਹਨਾਂ ਦੋਵਾਂ ਨੂੰ ਵੀ ਸੇਕ ਸਿਆਸੀ ਲਾ ਦਿੱਤਾ ਇਸ ਰਾਸ਼ਟਰਵਾਦ ਦਾ ਵਿਰੋਧ ਕਰਨ ਦੇ ਸਮਰੱਥ ਹੈਗੇ ਉਹ ਪ੍ਰਸ ਮਜੀ ਸਿੰਘ ਕਿਸ ਚੀਜ਼ ਦਾ ਜਿਹੜਾ ਰਾਸ਼ਟਰਵਾਦ BJP ਨੇ ਇੱਥੇ ਏਜੰਡਾ ਲਿਆਂਦਾ ਹੈਗਾ ਤੁਸੀਂ ਉਸ ਦਾ ਵਿਰੋਧ ਕਰਨ ਦੇ ਸਮਰੱਥ ਹੈਗੇ ਇਹ ਮੇਰਾ ਖਿਆਲ ਹੈ ਕਿ ਸਭ ਤੋਂ ਵੱਧ ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਜਿਨ੍ਹਾਂ ਨੇ ਇਹ ਧਰਾਤਲ ਇਹਨਾਂ ਦੇ ਇਸ ਇੱਥੇ ਤੱਕ ਪਹੁੰਚਣ ਲਈ ਤਿਆਰ ਕੀਤਾ ਇੱਥੇ ਕਾਂਗਰਸ ਦੇ ਮੇਰੇ ਵੀਰ ਬੈਠੇ ਆ ਜੇ ਇਹ ਅੱਜ ਵੀ ਇਸ ਗੱਲ ਤੋਂ ਨਹੀਂ ਸਮਝਣਗੇ ਕਿ ਇਹਨਾਂ ਨੂੰ ਰੈਡੀਕਲੀ ਡਿਪਾਰਟ ਕਰਨਾ ਪਊਗਾ ਉਸ ਕਿਸਮ ਦੇ ਏਜੰਡਿਆਂ ਤੋਂ ਜਿਹੜੇ ਪਿੱਛੇ ਸੀਗੇ ਤਾਂ ਜੇ ਉਹ ਨਹੀਂ ਕਰਨਗੇ ਤਾਂ ਮੇਰਾ ਖਿਆਲ ਹੈ ਕਿ ਇਸ ਕਿਸਮ ਦਾ ਹੀ ਕੱਲ੍ਹ ਨੂੰ ਹੋਰ ਵੀ ਸਾਨੂੰ ਵਾਰ ਵਾਰ ਰਾਸ਼ਟਰਵਾਦ ਵਰਗੇ ਏਜੰਡਿਆਂ ਦਾ ਸਾਹਮਣਾ ਕਰਨਾ ਰਾਸ਼ਟਰਵਾਦ ਦਾ ਮੁੱਦਾ ਚੱਲੇਗਾ ਕਿ ਨਹੀਂ ਮੈਂ ਬ੍ਰੇਕ ਲੈਣੀ ਹੈ ਬਿਲਕੁਲ ਨਹੀਂ ਚੱਲੂਗਾ ਬਿਲਕੁਲ ਨਹੀਂ ਚੱਲੇਗਾ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਰਾਸ਼ਟਰਵਾਦੀ ਰਾਜਨੀਤੀ ਕਿਉਂ ਹੋ ਰਹੀ ਹੈ ਸਵਾਲ ਮੀਡੀਆ ਤੋਂ ਵੀ ਪੁੱਛਿਆ ਜਾਵੇਗਾ ਜਿਹੜਾ ਮੇਨ ਸਟ੍ਰੀਮ ਮੀਡੀਆ ਹੈਗਾ ਉਸ 'ਤੇ ਸਵਾਲ ਖੜੇ ਹੋ ਰਿਹਾ ਕਿ ਇਸ ਰਾਸ਼ਟਰਵਾਦੀ ਬਹਿਸ ਦੇ ਵਿਚਾਲੇ ਮੀਡੀਆ ਦਾ ਰੋਲ ਆ ਜਿਹੜਾ ਉਹ ਵੀ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਹੋਇਆ ਕਿਉਂ ਹੋਇਆ ਕਿਉਂ ਮੀਡੀਆ 'ਤੇ ਸਵਾਲ ਉੱਠਣੇ ਸ਼ੁਰੂ ਹੋ ਗਿਆ ਰਾਸ਼ਟਰਵਾਦੀ ਰਾਜਨੀਤੀ ਦੇ ਵਿਚਾਲੇ ਬ੍ਰੇਕ ਤੋਂ ਵਾਪਸ ਆ ਰਹੇ ਵਿਕਾਸ ਦੇ ਦਾਅਵੇ ਕਰਨ ਵਾਲੀ BJP ਕਿਉਂ ਚੁੱਕ ਰਹੀ ਹੈ ਰਾਸ਼ਟਰਵਾਦ ਦਾ ਮੁੱਦਾ ਡਾਕਟਰ ਸੰਧੂ ਫਟਾਫਟ ਆਪਣੀ ਗੱਲ ਪੂਰੀ ਕਰੋ ਦੇਖੋ ਜੀ ਮੈਂ ਤਾਂ ਇਹ ਕਹਿਣਾ ਚਾਹੁੰਦਾ ਵਿਕਾਸ ਦਾ ਮੁੱਦਾ ਤਾਂ BJP ਬਣਾਉਂਦੀ ਜੇ ਵਿਕਾਸ ਹੋਇਆ ਹੁੰਦਾ ਰਾਸ਼ਟਰਵਾਦ ਦਾ ਮੁੱਦਾ ਬਣਾਉਣਾ ਪਿਆ ਕਿਉਂਕਿ ਇਹਨਾਂ ਨੇ ਬੜਾ ਜ਼ੋਰ ਲਾ ਕੇ ਮਸਾਂ ਇਹਨਾਂ ਨੂੰ ਮੌਕਾ ਮਿਲਿਆ ਇਹਨਾਂ ਨੂੰ ਮੈਂ ਇੱਕ ਪੁੱਛਣਾ ਚਾਹੁੰਦਾ ਹਾਫਿਜ਼ ਮਰਿਆ ਨਹੀਂ ਮਸੂਦ ਡਰਿਆ ਨਹੀਂ ਹਾਫਿਜ਼ ਡਰਿਆ ਨਹੀਂ ਮਸੂਦ ਮਰਿਆ ਨਹੀਂ ਮੰਦਰ ਬਣਿਆ ਨਹੀਂ ਰੁਜ਼ਗਾਰ ਮਿਲਿਆ ਨਹੀਂ 377 ਹਟੀ ਨਹੀਂ ਗੰਗਾ ਸਾਹਿਬ ਹੋਈ ਨਹੀਂ ਕਾਲਾ ਧਨ ਮੁੜਿਆ ਨਹੀਂ ਗਊ ਹੱਤਿਆ ਰੁਕੀ ਨਹੀਂ ਅਤੇ ਲੱਭਦੀ ਕਿਹੜੀ ਹੈ ਜਿਹਦੇ 'ਤੇ ਰੌਲਾ ਪਾਉਂਦੇ ਇੱਕ ਜਾ ਕੇ ਕਹਿਣਗੇ ਕਿ ਲੋਕਾਂ ਨੂੰ ਵੀ ਅਸੀਂ ਕੀਤਾ ਕੀ ਹੈ ਇਸ ਕਰਕੇ ਨਵਾਂ ਮੁੱਦਾ ਰਾਸ਼ਟਰਵਾਦ ਦਾ ਖੜਾ ਕੀਤਾ ਉਹ ਵੀ ਹਿੰਦੂ ਰਾਸ਼ਟਰਵਾਦ ਦਾ ਉਹਦੇ ਸਾਨੂੰ ਹਜੇ ਵੀ ਇੰਕਲੂਡ ਨਹੀਂ ਕਰਦੇ ਤੁਸੀਂ ਮੈਕਸਿਮਮ ਕੁਰਬਾਨੀਆਂ ਸਾਡੀਆਂ ਸਿੱਖਾਂ ਦੀਆਂ ਤੁਸੀਂ ਐਡਮਿਟ ਕਰ ਸਕਦੇ ਹੋ ਕਿ ਵਿਰੋਧੀ ਕਮਜ਼ੋਰ ਸੀ ਇਸ ਕਰਕੇ ਇਹੋ ਜਿਹੇ ਮੁੱਦੇ ਪਾਰੂ ਹੋ ਗਏ ਇਹ ਮੰਨਣਾ ਪਊਗਾ ਤੁਹਾਨੂੰ ਇਹ ਮੰਨਣਾ ਪਊਗਾ ਮੈਂ ਦੇਖੋ ਮੈਂ ਪ੍ਰੋਫੈਸਰ ਮਨਜੀਤ ਸਿੰਘ ਨਾਲ ਸਹਿਮਤ ਹਾਂ ਯੂ ਹੈਵ ਆਲਵੇਜ਼ ਸੀਨ ਮੀ ਟੇਕਿੰਗ ਦ ਟਰੁੱਥ ਬਿਲਕੁਲ ਸਹਿਮਤ ਹਾਂ ਕਿ ਜੇ ਪੁਰਾਣੀਆਂ ਸਰਕਾਰਾਂ ਕਾਂਗਰਸ ਦੀਆਂ UPA ਜੇ ਉਹਨਾਂ ਨੇ ਢੰਗ ਦੇ ਨਾਲ ਲੋਕਾਂ ਪ੍ਰਤੀ ਦ੍ਰਿੜ ਹੋ ਕੇ ਨਿਸ਼ਚੇ ਦੇ ਨਾਲ ਲੋਕ ਖੜੇ ਕੀਤੇ ਹੁੰਦੇ ਤੇ ਅੱਜ ਲੱਭਣੇ ਨਹੀਂ ਸੀ ਤੁਹਾਨੂੰ ਇਹ ਕਦੇ ਸਰਕਾਰ 'ਚ ਦੁਬਾਰਾ ਨਹੀਂ ਜਾ ਸਕਦੇ 282 ਸੀਟਾਂ ਲੈ ਕੇ ਇੱਕ ਪਾਰਟੀ ਇਹੋ ਜਿਹੀ ਤੇ ਆ ਜਾਵੇ ਸਿੰਗਲ ਪਾਰਟੀ ਜਦੋਂ ਕੋਲੀਸ਼ਨ ਕਿੰਨੇ ਚਿਰ ਦੀ ਚੱਲਦੀ ਹੈ ਯੈਸ ਕੋਲੀਸ਼ਨ ਪਾਰਟਨਰ ਸਾਡੀ ਪਾਰਟੀ ਵੀ ਲੇਕਿਨ ਉਹਦੇ ਨਾਲ ਲੜੇ ਕੋਲੀਸ਼ਨ ਪਾਰਟਨਰ ਜਿਨ੍ਹਾਂ ਨੇ ਕਪਲੇ ਤੇ ਕਪਲੇ ਕਪਲੇ ਤੇ ਕਪਲੇ ਇਹਨਾਂ ਨੂੰ ਮੌਕਾ ਦੇਤਾ ਕਿ ਸਟੇਜਾਂ ਤੇ ਜਾ ਕੇ ਬੋਲਣ ਲੱਗੇ ਲੋਕ ਇਹਨਾਂ ਦੇ ਉਲਟ ਹੋ ਕੇ ਇਹਨਾਂ ਨੂੰ ਬਣਾ ਗਏ ਵਰਨਾ ਅੱਜ ਉਹੀ ਮੁੱਦੇ ਸਾਡੇ ਆ ਇਹ ਵੀ ਕਪਲੇ ਕਰਦੇ ਆ ਅਸੀਂ ਵੀ ਕਪਲਾ ਕਰਦੇ ਆ ਇਹ ਕਹਿੰਦੇ ਸਾਡਾ ਕਪਲਾ ਕੋਈ ਨਹੀਂ ਨੀਰਵ ਮੋਦੀ ਭੱਜ ਗਿਆ ਚੌਧਰੀ ਭੱਜ ਗਿਆ ਮਲਾਇਆ ਭੱਜ ਗਿਆ ਅਜੇ ਇਹ ਕਹਿੰਦੇ ਸਾਡਾ ਹੈ ਆ ਇਹਦੀ ਗੱਲ ਕਰੋ ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ ਕਿਹਾ ਕਿ BSNL ਖਤਮ ਹੋ ਗਿਆ ਜਿੱਥੇ ਇਹਨਾਂ ਨੈਟਵਰਕ ਸਾਡਾ ਘਰ ਘਰ ਦੇ ਵਿੱਚ BSNL ਤੇ ਉਹ ਖਤਮ ਤੇ ਰਿਲਾਇੰਸ ਹੋ ਗਿਆ ਇਹਨਾਂ ਨੂੰ ਪੁੱਛੋ
ਵੀ ਪ੍ਰਧਾਨਮੰਤਰੀ ਜੀ ਨੂੰ ਕਹਿੰਦੇ ਆ ਨਾ ਵੀ ਅਸੀਂ ਗਲਤ ਕਹਿੰਦੇ ਹਾਂ ਵੀ ਚੌਕੀਦਾਰ ਚੌਕੀਦਾਰ ਦਾ ਅਸੀਂ ਕਰਦੇ ਹਾਂ ਅਤੇ ਪ੍ਰਧਾਨਮੰਤਰੀ ਜੀ ਦੱਸ ਦੇਣ ਕੱਲ੍ਹ ਦੀ ਗੱਲ ਆ ਜੇ ਉਹ ਚੁੱਲ੍ਹਿਆਂ 'ਤੇ ਅਸੀਂ ਆਹ ਕਰਤਾ ਵਾਹ ਕਰਤਾ ਉਹ ਭਾਈ ਸਾਹਿਬ ਜਿਹੜੇ ਤੁਸੀਂ ਜੈਕਟ ਪਾਉਣੇ ਆ ਚਾਹ ਵੇਚਣ ਵਾਲੇ ਉਹ ਜੈਕਟ ਹੀ ਜਿਹੜੀ ਤੁਹਾਡੀ ਕੱਪੜੇ ਆ 12-12 ਲੱਖ ਦੇ ਆ ਇਹ ਆਪਾਂ ਜੇ ਇਹੋ ਜਿਹੀ ਡਿਬੇਟ ਵਿੱਚ ਪੈ ਗਏ ਤਾਂ ਕਿਉਂ ਨਾ ਕਰੀਏ ਯੂ ਟੈਲ ਮੀ ਵਾਟ ਰਾਈਟ ਹੈਜ਼ ਦੀ ਪ੍ਰਾਈਮ ਮਿਨਿਸਟਰ ਗਾਂਧੀ ਗਿਆ ਸੀ ਲੰਡਨ ਧੋਤੀ ਬੰਨ ਕੇ ਗਿਆ ਸੀਗਾ ਕੁਈਨ ਨੇ ਕਿਹਾ ਮੈਂ ਨਹੀਂ ਮਿਲਣਾ ਅੱਧਾ ਨੰਗਾ ਤੂੰ ਕਹਿੰਦਾ ਨਾ ਮਿਲ ਮੇਰੇ ਐਸੇ ਕੱਪੜੇ ਹੀ ਮਿਲਦੇ ਆ ਉਹ ਹੁੰਦਾ ਰਾਸ਼ਟਰਵਾਦ ਉਹ ਹੁੰਦਾ ਰਾਸ਼ਟਰਵਾਦ ਆਪਾਂ ਨੂੰ ਬੰਨ ਸਿੰਘ ਬੰਨਾ ਰਾਸ਼ਟਰਵਾਦ ਦੇ ਪ੍ਰਵਾਸ਼ ਯੈਸ ਉਹ ਜ਼ਮਾਨੇ ਦੇ ਵਿੱਚ ਇੱਕ ਧੋਤੀ ਬੰਨਾ ਖਾਦੀ ਬੰਨਾ ਇੱਕ ਮਿੰਟ ਪਲੀਜ਼ ਆਪਦੇ ਹਿੱਸੇ ਉਹਦਾ ਕੱਪੜਾ ਪਾਉਣਾ ਠੀਕ ਹੈ ਆਪਦੇ ਹਿੱਸੇ ਦਾ ਕੱਪੜਾ ਆਪਦੇ ਹਿੱਸੇ ਹੁੰਦਾ ਇਹਨਾਂ ਨੇ ਉਸ ਸ਼ਬਦ ਨੂੰ ਅੱਗੇ ਨਹੀਂ ਪਾਈਆਂ ਵੀ ਇਹਦਾ ਮਤਲਬ ਇਹ ਹੋਇਆ ਵੀ ਅਸੀਂ ਆਪਦੇ ਹਿੱਸੇ ਕੱਪੜੇ ਨਹੀਂ ਪਾ ਰਹੇ ਤੇ ਸਾਡਾ ਪੂਰਾ ਦੇਸ਼ ਹੈ ਜਿਹੜਾ ਉਹ ਆਪਦੇ ਹਿੱਸੇ ਦਾ ਕੱਪੜਾ ਵੀ ਨਹੀਂ ਪਾ ਰਿਹਾ ਹੈਗਾ ਸਵਾਲ ਉਸ ਮੁਲਕ ਤੇ ਵੀ ਹੈਗਾ ਜਿਹੜਾ ਮੁਲਕ ਤੁਹਾਡੇ ਲੋਕਾਂ ਵੱਲ ਅੱਖਾਂ ਟੱਟ ਟੱਟ ਵੇਖਦਾ ਪਿਆ ਹੈਗਾ ਸਾਡਾ ਕਦੋਂ ਸਵਾਰੋਂਗੇ ਦੇਖੋ ਗੱਲ ਇਹ ਹੈ ਪਹਿਲੀ ਗੱਲ ਤਾਂ ਵੀ ਇਹ ਕਹਿੰਦੇ ਕੁਛ ਹੋਇਆ ਨਹੀਂ ਮੈਂ ਕਹਿੰਦਾ ਬਹੁਤ ਕੁਛ ਹੋਇਆ ਦੇਖੋ ਇਹ ਥੋੜ੍ਹੀ ਜਿਹਾ ਸੁਣੋ ਇੱਕ ਮਿੰਟ ਇਹਨਾਂ ਨੇ ਬੀ ਜੇ ਪੀ ਵਾਲਿਆਂ ਥੋੜ੍ਹਾ ਕੁਛ ਕੀਤਾ ਯਾਰ 50 ਰੁਪਈਏ ਕਿਸਾਨ ਨੂੰ ਦੇਤਾ ਹਰ ਰੋਜ਼ ਦਾ ਥੋੜ੍ਹਾ ਕੁਛ ਹੈ 50 ਰੁਪਏ ਸਾਰੇ ਟੱਬਰ ਨੂੰ 50 ਰੁਪਏ ਦਿੱਤਾ ਬੜਾ ਕੁਛ ਦਿੱਤਾ ਔਰ ਅਦਾਨੀ ਸਾਹਿਬ ਨੂੰ 30,000 ਕਰੋੜ ਰੁਪਈਆ ਅਬਾਨੀ ਨੂੰ ਦੇਤਾ ਇਹਦੇ 'ਚ ਆਪਣੇ 'ਚ ਰਾਫੇਲ 'ਚ ਦੇਤਾ ਫਿਰ 3.5 ਲੱਖ ਕਰੋੜ ਰੁਪਈਆ ਅਦਾਨੀ ਅਬਾਨੀ ਕਾਰਪੋਰੇਟ ਸੈਕਟਰ ਦਾ ਮਾਫ਼ ਕਰ ਦਿੱਤਾ ਇਹ ਥੋੜ੍ਹੀ ਚੀਜ਼ ਹੈ ਇਸ ਕਰਕੇ ਇਹ ਹੈ ਹੀ ਅਦਾਨੀ ਅਬਾਨੀ ਸਰਕਾਰ ਹੈ ਔਰ ਇਸ ਕਰਕੇ ਅਦਾਨੀ ਅਬਾਨੀ ਉਹਨਾਂ ਨੂੰ ਜਿਹੜੇ ਪੈਸੇ ਬਣਾਏ ਆ ਹੁਣ ਉਹੀ ਪੈਸਾ ਚੱਲਣਾ ਸਾਡੇ ਹਿੰਦੁਸਤਾਨ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਸਾਰੀ ਟੋਟਲ ਦਾ ਮੀਡੀਆ ਆਪਾਂ ਕਹਿ ਰਹੇ ਹੋ ਸਵਾਲ ਜਿਹੜਾ ਤੁਸੀਂ ਲੈ ਰਹੇ ਹਾਂ ਮੀਡੀਆ ਵਿੱਚ ਡੋਮੀਨੈਂਟ ਹੈ ਖਰੀਦੇ ਹੋਏ ਮੀਡੀਆ 'ਚ ਐਂਕਰ ਬਹੁਤ ਸਾਰੇ ਖਰੀਦੇ ਹੈ ਹਿੰਦੂ ਮੁਸਲਮਾਨ ਰਾਸ਼ਟਰਵਾਦ ਹਿੰਦੂ ਮੁਸਲਮਾਨ ਕੱਢ ਦਿਓ ਪਾਕਿਸਤਾਨ ਭੇਜ ਦਿਓ ਤੁਹਾਡੇ ਆਹ ਇੱਕ NDTV ਇੱਕ CNN ਤੇ ਦੋ ਚਾਰ ਤੁਸੀਂ ਡਟ ਸੰਧੂ ਇਸ ਮਾਮਲੇ ਵਿੱਚ ਕੋਈ ਸਬੂਤ ਰੱਖ ਸਕਦੇ ਹੋ ਬਹੁਤ ਵੱਡੀ ਪਾਰਟੀ ਹੋ ਤੁਸੀਂ ਕੀ ਇੰਨੀ ਵੱਡੀ ਪਾਰਟੀ ਹੋ ਤੁਸੀਂ ਸਬੂਤ ਰੱਖ ਸਕਦੇ ਹੋ ਦੇਖੋ ਫਰਕ ਕਿਉਂਕਿ ਪਤਾ ਕੀ ਸੁਣ ਲਿਆ ਕਰੋ ਸੁਣਦਾ ਮਤ ਰੱਖ ਇਹਨਾਂ ਕੋਲ ਸਬੂਤ ਤੁਸੀਂ ਇੱਕ ਮਿੰਟ ਸੁਣਾਰੇ ਸਾਹਿਬ ਡਟ ਸੰਧੂ ਜਿਵੇਂ ਤੁਸੀਂ ਇਹਨਾਂ ਤੋਂ ਸਬੂਤ ਮੰਗਦੇ ਸੀ ਇਵੇਂ ਤੁਹਾਡੇ ਤੋਂ ਸਬੂਤ ਮੰਗੇ ਜਾ ਰਹੇ ਆ ਸਵਾਲ ਬੜਾ ਸਬੂਤ ਦਿੰਦਾ ਮੈਂ ਸੁਣ ਲਓ ਸਬੂਤ ਦੋ ਤਰ੍ਹਾਂ ਦੇ ਹੁੰਦੇ ਆ ਇੱਕ ਜਿਹੜਾ ਅੱਖੀ ਵੇਖਿਆ ਹੋਵੇ ਇੱਕ ਸਰਕਮਸਟੈਂਸ਼ੀਅਲ ਹੁੰਦਾ ਠੀਕ ਹੈ ਸਰਕਮਸਟੈਂਸ਼ੀਅਲ ਕੀ ਹੈ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਵੇਖ ਲਓ ਤੁਸੀਂ ਪਾਕਿਸਤਾਨ ਦੇ ਅਸੀਂ ਉਹਨਾਂ ਨਾਲ ਸੁਲਾ ਸਫਾਈ ਕਰਨੀ ਹੈ ਅਲਟੀਮੇਟਲੀ ਸਾਨੂੰ ਟੌਕਸ ਕਰਨੀਆਂ ਪੈਣੀਆਂ ਸਾਰੀ ਦੁਨੀਆ ਨਾਲ ਟੌਕਸ ਹੋ ਰਹੀ ਹੈ ਨਾਰਥ ਕੋਰੀਆ ਅਮਰੀਕਾ ਨਾਲ ਟੌਕਸ ਕਰ ਰਿਹਾ ਠੀਕ ਹੈ ਇਹ ਕੀ ਕਰਦੇ ਆ ਇੱਕ ਸਟ੍ਰਾਈਕ ਕੀਤੀ ਹੈ ਹਮਾਰੇ ਉਸਨੇ F-16 ਫੇਂਕ ਦਿਆ ਤੇ ਤੁਹਾਡਾ ਵੀ ਤਾਂ ਮਿਟ ਗਿਆ ਉਹ ਉਹਨਾਂ ਦਾ ਪ੍ਰਾਈਮ ਮਿਨਿਸਟਰ ਸਾਡੇ ਪ੍ਰਾਈਮ ਮਿਨਿਸਟਰ ਨੂੰ ਸੈਣਾ ਸੀ ਇੰਟਰਨੈਸ਼ਨਲ ਕਮਿਊਨਿਟੀ ਦੇ ਵਿੱਚ ਉਹ ਆਪਦੇ ਆਪ ਨੂੰ ਖੜਾ ਕਰ ਗਿਆ ਕਹਿ ਕੇ ਕਿ ਮੈਂ ਟੈਰਰਿਜ਼ਮ ਦੀ ਗੱਲ ਕਰਨ ਨੂੰ ਤਿਆਰ ਹਾਂ ਜਿਸ ਮੁੱਦੇ 'ਤੇ ਕਰਨੀ ਮੈਂ ਗੱਲ ਕਰਨ ਨੂੰ ਤਿਆਰ ਹਾਂ ਮੈਨੂੰ ਮੌਕਾ ਦੇ ਦਿਓ ਮੈਨੂੰ ਸਮਾਂ ਦੇ ਦਿਓ ਇਹ ਸਾਡੇ ਆਹੀ ਚੈਨਲ ਗੋ ਬੈਕ ਟੂ ਦੈਮ ਐਂਡ ਸੀ ਦੇਅਰ ਵੀਡੀਓਜ਼ ਕਿ ਪਾਕਿਸਤਾਨ ਹਮਾਰੇ ਇਹ ਕਰ ਦੇਗੇ ਉਹ ਮਜ਼ਾਕ ਠੀਕ ਹੈ ਕੁਲਤਾਰ ਸਿੰਘ ਇਹ ਮੀਡੀਆ ਦੀ ਭੂਮਿਕਾ ਜਿਹੜਾ ਸਵਾਲ ਡਾਕਟਰ ਸੰਧੂ ਹਰਨ ਚੁੱਕਿਆ ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਆਰਾਮ ਨਾਲ ਵੀ ਗੱਲ ਕੀਤੀ ਆ ਸਾਨੂੰ ਇਸੇ ਮੀਡੀਆ ਨੇ ਬਣਾਇਆ ਇਹ ਵੀ ਯਾਦ ਰੱਖਿਓ ਨਾਲ ਇਸੇ ਮੀਡੀਆ ਨੇ ਤੁਹਾਨੂੰ ਐਸਟੈਬਲਿਸ਼ ਕੀਤਾ ਮੈਂ ਗੱਲ ਕਰਦਾ ਜਿਹੜੀ ਵੀ ਚੀਜ਼ ਡੈਮੋਕ੍ਰੇਸੀ ਦੇ ਵਿੱਚ ਨਿਰੰਕੁਸ਼ ਹੋ ਜਾਏਗੀ ਨਾ ਉਹਦਾ ਕੰਟਰੋਲ ਨਹੀਂ ਰਹਿਣਾ ਉਹ ਫਿਰ ਅਰਨਬ ਗੋਸਵਾਮੀ ਵਰਗੇ ਅੰਜਨਾ ਓਮ ਕਸ਼ਯਪ ਵਰਗੇ ਇਸ ਤਰ੍ਹਾਂ ਦੇ ਬੰਦੇ ਕਰਨਗੇ ਇਹਨਾਂ ਨੂੰ ਪੁੱਛਣ ਵਾਲਾ ਵੀ ਜਿਹੜੇ ਕਹਿੰਦੇ ਜੰਗ ਲਾਓ ਤੁਹਾਡੀ ਮਾਂ ਦਾ ਪੁੱਤ ਉੱਥੇ ਗਿਆ ਹੁੰਦਾ ਨਾ ਬਾਰਡਰ ਤੇ ਮਰਿਆ ਹੁੰਦਾ ਫਿਰ ਪਤਾ ਲੱਗਦਾ ਜੰਗ ਕੀ ਹੁੰਦੀ ਹੈ ਜੰਗ ਲਾਓ ਇਹ ਜੰਗ ਲਾਉਣ ਵਾਲਾ ਜਿਹੜਾ ਬੰਦਾ ਕਹਿੰਦਾ ਉਹ ਰਾਸ਼ਟਰਵਾਦੀ ਨਹੀਂ ਹੈ ਉਹ ਦੇਸ਼ ਧਰੋਹੀ ਹੈ ਉਹ ਇਹ ਮੋਦੀ ਦੇ ਹੱਥੀ ਵਿਕਿਆ ਹੋਇਆ ਕਿਉਂਕਿ ਉਹ ਮੁੱਦੇ ਨੂੰ ਡਿਵਰਟ ਕਰ ਰਿਹਾ ਇਹ ਸਾਰੀ ਇਲੈਕਸ਼ਨ ਦੀ ਗੱਲ ਹੈ ਕਿਸੇ ਨੇ ਕੋਈ ਜੰਗ ਨਹੀਂ ਲਾਉਣੀ ਚਾਹੁੰਦਾ ਜੇ ਜੰਗ ਲਾਉਣੀ ਚਾਹੁੰਦੇ ਹੁੰਦੇ ਤੇ ਜਿੱਦੇ ਸਰਕਾਰ ਬਣੀ ਸੀ ਉਦਾਂ ਕਿਉਂ ਨਹੀਂ ਕੀਤਾ ਇਹਨਾਂ ਨੇ ਉਦੋਂ ਅੱਤਵਾਦ ਹੈ ਨਹੀਂ ਸੀ ਉਦੋਂ ਸਾਡੇ ਬੰਬ ਨਹੀਂ ਚੱਲਦੇ ਸੀ 9 ਦਿਨ ਬਾਅਦ ਕਿਉਂ ਅਟੈਕ ਹੁੰਦਾ ਉਦੋਂ ਸਾਡੇ ਅਗਲੇ ਦਿਨ ਕਿਉਂ ਨਹੀਂ ਹੋਇਆ ਸਾਡੇ ਪਠਾਨਕੋਟ ਅਟੈਕ ਨਹੀਂ ਹੋਇਆ ਡੈਡ ਸਨਵਾਰੀ ਇਹ ਗੱਲਾਂ ਕਰਦੇ ਇਹ ਸਿਰਫ ਇਲੈਕਸ਼ਨ ਕਰਕੇ ਸਾਡੇ ਬੰਦੇ ਬਣਾ ਰਹੇ ਸਾਡੇ ਭੈਣ ਭਰਾ ਰਹੇ ਇਹਨਾਂ ਜਿਹੜੇ ਸਵਾਲ ਹੈਗੇ ਉਹ ਸਵਾਲ ਕੱਲਾ ਮੀਡੀਆ ਨਹੀਂ ਹੈਗਾ ਇਹਨਾਂ ਦਾ ਸਵਾਲ ਹੈਗਾ ਜਿਹੜੇ ਇੰਸਟੀਟਿਊਸ਼ਨ ਜਿਹੜੇ ਆਪਣੇ ਤਰੀਕੇ ਨਾਲ ਕੰਮ ਕਰਦੇ ਸੀ ਜਿਹੜੇ ਇਸ ਲੋਕਤੰਤਰ ਨੂੰ ਜਿਉਂਦਾ ਰੱਖਦੇ ਸੀਗੇ
ਉਹਨਾਂ ਲੋਕਤੰਤਰ ਦੇ ਥੰਮ ਤੇ ਤੁਸੀਂ ਲੋਕਾਂ ਨੇ ਕਬਜ਼ਾ ਕੀਤਾ, ਇਹਨਾਂ ਦਾ ਸਵਾਲ ਇਹ ਹੈ। ਕੇਪੀ ਜੀ, ਇਹਨਾਂ ਦੇ ਸਵਾਲ ਜੇ ਸੁਣੇ ਸ਼ਾਂਤੀ ਨਾਲ ਤਾਂ ਮੈਂ ਦੇ ਦਿੰਦਾ 30 ਸੈਕਿੰਡ ਵਿੱਚ ਜਵਾਬ। ਬੋਲੋ ਬੋਲੋ। ਮੈਂ ਪੁੱਛਣਾ ਚਾਹੁੰਦਾ ਮੇਰੇ ਕਾਂਗਰਸ ਦੇ ਬੁਲਾਰੇ ਜੋ ਹੱਥ ਮਾਰ ਮਾਰ ਕੇ ਟੇਬਲ ਤੇ ਕਹਿੰਦਾ ਹੈ ਵਿਕਾਸ, ਉਹ ਬਈ ਅਸੀਂ ਤਾਂ ਸਰਕਾਰ ਵਿੱਚ ਉਹ ਅਪੋਜੀਸ਼ਨ ਵੀ ਪ੍ਰਿੰਸੀਪਲ ਅਪੋਜੀਸ਼ਨ ਹੈ, ਉਹ ਤੁਹਾਨੂੰ ਕੌਣ ਰੋਕ ਰਿਹਾ ਹੈ? ਤੁਸੀਂ ਮੁੱਦਾ ਬਣਾਓ, ਅਸੀਂ ਜੇ ਬਣਾਇਆ ਰਾਸ਼ਟਰਵਾਦ ਦਾ ਤੁਸੀਂ ਇਹਨੂੰ ਛੀਨ ਲਿਓ, ਤੁਸੀਂ ਕਿਸਾਨਾਂ ਦਾ ਲੈ ਕੇ ਆਓ, ਕਿੱਥਾਂ ਲੈ ਕੇ ਆਓਗੇ? ਜਬ ਜਮਾਈ ਬਾਬੂ ਤੋਂ ਕਿਸਾਨਾਂ ਦੀ ਜ਼ਮੀਨ ਹੜਪ ਕਰਕੇ 50,000 ਦਾ ਇੰਨੇ ਕਰੋੜ ਕਮਾਉਂਦੇ, ਮੈਂ ਦੇਖੋ ਤੁਸੀਂ ਕੀ ਕਰ ਲਿਆ। ਇੱਕ ਮਿੰਟ ਸਨਵਾਰੇ ਸਾਹਿਬ, ਜੇ ਤੁਸੀਂ ਸਵਾਲ ਚੁੱਕਦੇ ਪਿਓ ਤੇ ਤੁਸੀਂ ਕੀ ਕਰ ਲਿਆ? ਤੁਸੀਂ ਕੀ ਕੀਤਾ? ਨਹੀਂ ਕੀਤਾ ਤੁਸੀਂ? ਹੁਣ ਇੱਕ ਮਿੰਟ, ਤੁਸੀਂ ਇਲੈਕਸ਼ਨ ਦੇ ਵਿੱਚ ਰੋਲਾ ਪਾਈ ਜਾਂਦੇ ਹੋ, ਮੈਨੂੰ ਪ੍ਰੂਫ ਇਲੈਕਸ਼ਨ ਦੇ ਅਸੀਂ ਪੁੱਛੋ ਪ੍ਰੂਫ, ਸਾਤਵੀਂ ਵਾਰ ਔਰ ਅੰਦਰ ਜਾਓ ਦੇਖੇ ਨੈਸ਼ਨਲ ਹਰਾਡ ਵਿੱਚ ਕੇਪੀ ਜੀ ਹਾਈ ਕੋਰਟ ਦਾ ਡਿਸੀਜਨ ਹੈ, ਮੈਂ ਜੇ ਪੜ੍ਹ ਕੇ ਤੁਹਾਨੂੰ ਸੁਣਾਵਾਂ ਤੇ ਇਹਨਾਂ ਨੂੰ ਸ਼ਰਮ ਜਨਤਾ ਵਿੱਚ ਆਉਣਾ ਨਹੀਂ ਚਾਹੀਦਾ। ਹੁਣ ਗੱਲ ਆ ਰਹੀ ਹੈ, ਮੈਂ ਦੇਖੋ ਜਵਾਬ, ਹੁਣ ਮੇਰੇ ਸਾਥੀ ਕਹਿਣ ਲੱਗੇ ਵਿਕਾਸ ਔਰ ਵਿਕਾਸ ਦਾ ਮੁੱਦਾ ਕਿਆ, ਹਾਫਿਜ਼ ਮਸੂਦ, ਅਰੇ ਤੁਹਾਡੇ ਨੈਸ਼ਨਲ ਲੀਡਰ ਤਾਂ ਉਹਨਾਂ ਨੂੰ ਜੀ ਕਹਿ ਰਹੇ ਨੇ, ਤੁਹਾਡਾ ਛੱਡ ਕੇ ਆਇਆ ਸੀ ਉਹ ਜੀ ਕਹਿੰਦੇ ਨੇ ਛੱਡ ਕੇ ਆਇਆ ਸੀ, ਤੁਹਾਡਾ ਸੁਣ ਲਓ, ਇੱਕ ਕੁੜੀ ਬਚਾਉਣ ਵਾਸਤੇ ਬੋਲ ਰਹੇ ਨੇ, ਮੈਂ ਨਹੀਂ ਬੋਲ ਰਿਹਾ ਸੀ ਛੱਡ ਕੇ ਆਉਣਾ ਸੀ, ਹੁਣ ਛੱਡੋ, ਜਦੋਂ ਇਹ ਮੈਂ ਬੋਲ ਰਿਹਾ ਸੀ ਛੱਡ ਕੇ ਆਉਣਾ ਸੀ, ਚਲੋ ਇਹ ਤੁਸੀਂ ਮਾਰੇ ਸਾਹਿਬ, ਇਸ ਬਾਰੇ ਸਾਹਿਬ ਮੈਂ ਕਹਿੰਦਾ ਹਾਂ ਕਿ ਜਿਹੜਾ ਵਿਕਾਸ ਦਾ ਮੁੱਦਾ ਕੌਣ ਰੋਕ ਰਿਹਾ ਹੈ ਇਹਨਾਂ ਨੂੰ, ਆਓ ਲੈ ਆਓ ਕਰਕੇ ਇਹਨਾਂ ਦੇ ਕੋਲ ਕੋਈ ਨਹੀਂ, ਜਿਹੜਾ ਰਫਲ ਦਾ ਮੁੱਦਾ ਝੂਠ ਲੈ ਕੇ ਆਇਆ ਸੀ, ਠੀਕ ਹੈ, ਅੱਜ ਅੱਜ ਪ੍ਰਿਯੰਕਾ ਵਾਡਰਾ ਜੀ ਨੇ ਉੱਥੇ ਜਾ, ਮੈਂ ਤਾਂ ਫਿਰ ਵੀ ਜੀ ਕਵਾਂਗਾ, ਇਹ ਕੁਝ ਵੀ ਕਹਿੰਦੇ ਰਹੇ, ਰਫੇਲ ਦਾ ਨਾਮ ਵੀ ਨਹੀਂ ਲੈ ਪਾਈ ਉੱਥੇ, ਉਹ ਹੈ ਤਾਂ ਦਬਾਓ ਬੰਸ ਬਰਾੜ, ਜਨਤਾ ਵੀ ਇੱਕ ਵਾਰ ਪ੍ਰੈਸ ਮੀਟਿੰਗ ਸੇ ਲਾਸਟ ਮਿੰਟ ਤੋੜ ਤੇ ਲਊਂਗਾ। ਬੰਸ ਬਰਾੜ ਜੀ ਜੀ, ਕੀ ਦੇਸ਼ ਵਿੱਚ ਮੁੱਦੇ ਮੁੱਕ ਗਏ? ਇਹ ਕਹਿੰਦੇ ਰਾਸ਼ਟਰ ਦਾ ਮੁੱਦਾ ਹੀ ਤਾਂ ਹੀ ਲੈ ਕੇ ਆਏ ਕਿਉਂਕਿ ਇਹਨਾਂ ਨੂੰ ਚੁੱਕਣੇ ਨਹੀਂ, ਅਸੀਂ ਨਹੀਂ ਲੈ ਕੇ ਆਏ, ਨਹੀਂ ਮੈਂ, ਤੁਸੀਂ ਆਪ ਕਿਹਾ ਹੁਣ ਕੇਪੀ ਜੀ, ਮੈਂ ਇਹ ਪੈਦਾ ਦੇਸ਼ ਵਿੱਚ ਮੁੱਦੇ ਮੁੱਕ ਗਿਆ ਕੇਪੀ ਜੀ, ਮੈਂ ਬੇਨਤੀ ਕਰਦੇ ਹਾਂ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਮੀਡੀਆ ਦੀ ਗੱਲ ਕੀਤੀ ਨੇ, ਮੈਂ ਉਹ ਵੀ ਸਾਫ਼ ਕਰਦੇ ਹਾਂ, ਬਿਲਕੁਲ ਬਿਲਕੁਲ, ਮੀਡੀਆ ਮੀਡੀਆ 'ਤੇ ਜਿਹੜਾ ਹਾਲ ਹੈ ਨਾ ਡਿਸਕਸ਼ਨ ਜਿਹੜਾ, ਅਸੀਂ ਵੀ ਸਰਵੇ ਕਰਦੇ, ਤੁਸੀਂ ਵੀ ਹਰ ਰੋਜ਼ ਦੇਖਦੇ ਹਾਂ, ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ, ਪਾਕਿਸਤਾਨ ਹਿੰਦੂ ਮੁਸਲਮਾਨ, ਇੱਕੋ ਹੀ ਨਾਰੇ, ਇੱਕੋ ਹੀ ਗੱਲ, ਜਿਹੜੇ ਕੌਣ ਕਰਦੇ ਆ? ਇੱਕ ਨੰਬਰ, ਕਿਸਾਨਾਂ ਦੇ ਮੁੱਦੇ ਕਿਉਂ ਨਹੀਂ ਉਠਾਏ ਜਾਂਦੇ? ਠੀਕ ਹੈ, ਗਰੀਬ ਮਜ਼ਦੂਰ ਦੇ ਮੁੱਦੇ ਕਿਉਂ ਨਹੀਂ ਖਸਾਏ ਜਾਂਦੇ? ਔਰਤਾਂ ਦੇ ਮੁੱਦੇ ਕਿਉਂ ਨਹੀਂ ਲਏ ਜਾਂਦੇ? ਰੇਪ ਹਰ ਰੋਜ਼ ਹੋ ਰਹੀ, ਇਹ ਮੁੱਦੇ ਕਿਉਂ ਨਹੀਂ ਲੈਂਦੇ? ਬੇਰੁਜ਼ਗਾਰੀ ਦੇ ਮੁੱਦੇ ਕਿਉਂ ਨਹੀਂ ਲੈਂਦੇ? ਨੇਸ਼ਨ ਜਾ ਕਿੱਧਰ ਰਹੀ ਹੈ? ਅਸਲੀ ਨੇਸ਼ਨ ਤਾਂ ਇਹ ਹੈ ਨਾ, ਉਹਨਾਂ ਦੇ ਇਸ਼ੂ ਕੀ ਹੈ? ਔਰ ਅਦਾਨੀ ਬਾਨੀ ਲਗਾਤਾਰ ਹਨੂੰਮਾਨ ਦੀ ਪੂਛ ਵਾਂਗੂ ਦਾ ਪੈਸਾ ਵਧੀ ਹੀ ਤੁਰਿਆ ਜਾਂਦਾ, ਦੁਨੀਆ ਦੇ ਰਿਚੈਸਟ ਬੰਦੇ ਬਣ ਗਏ ਹੈ, ਇਹ ਕੌਣ ਸੇਵਾ ਕਰਦਾ ਉਹਨਾਂ ਦੀ? 5 ਸਾਲ ਵਿੱਚ ਬੜਿਆ, 5 ਸਾਲ ਦੀ, ਹੁਣ ਜ਼ਿਆਦਾ ਬਣਿਆ, ਐਗਜੈਕਟਲੀ, ਪਹਿਲਾਂ ਵੀ ਸੀ, ਹੁਣ ਬਹੁਤ ਜ਼ਿਆਦਾ ਬਣਿਆ, ਹਨੂੰਮਾਨ ਨੂੰ ਨਾ ਲੈ ਗਏ, ਹਨੂੰਮਾਨ ਨੂੰ ਨਾ ਲੈ, ਚਲੋ ਨਹੀਂ, ਮੈਂ ਤਾਂ ਮੈਂ ਤਾਂ ਪੂਛ ਨੂੰ ਲੈਣਾ, ਐਨੀਵੇ ਇਹ ਤਾਂ ਪ੍ਰੈਸ ਮਜੀ ਸਾਹਿਬ ਹੋ ਗਈ, ਤੁਹਾਡੀ ਗੱਲ ਪੂਰੀ ਹੋ ਗਈ, ਪ੍ਰੈਸ ਮਜੀ ਸਾਹਿਬ, ਮੇਰਾ ਸਵਾਲ ਇਹ ਹੈਗਾ, 1977 ਦੇ ਵਿੱਚ ਚੋਣਾਂ ਹੋਈਆਂ ਸੀ, ਤੁਸੀਂ ਉਹ ਸਾਰਿਆਂ ਨੇ ਦੇਖੀਆਂ, ਇਹ 2019 ਦੀਆਂ ਚੋਣਾਂ ਕੀ 1977 ਵਾਂਗ ਹੀ ਮਹੱਤਵਪੂਰਨ? ਉਹਦੇ ਨਾਲ ਵੀ ਜ਼ਿਆਦਾ ਮਹੱਤਵ, ਉਦੋਂ ਤਾਂ ਐਮਰਜੈਂਸੀ ਸੀਗੀ ਅਤੇ ਐਮਰਜੈਂਸੀ ਤੋਂ ਦੁਬਾਰਾ ਕਾਂਸਟੀਟਿਊਸ਼ਨ, ਜਿਹੜਾ ਕਾਂਸਟੀਟਿਊਸ਼ਨਲ ਗੌਰਮੈਂਟ ਆ ਗਈ, ਔਰ ਉਹਦੇ 'ਚੋਂ BJP ਵੀ ਬਾਅਦ ਵਿੱਚ ਬਾਹਰ 'ਚ ਜਨਮ ਲਿਆ, 84 'ਚ 2 ਸੀਟਾਂ ਵੀ ਇਹਨਾਂ ਨੇ ਪਹਿਲੀ ਵਾਰੀ ਪਾਰਲੀਮੈਂਟ 'ਚ ਲਈਆਂ ਅਤੇ ਬੜੀ ਤੇਜ਼ੀ ਨਾਲ ਤਰੱਕੀ ਕੀਤੀ। ਸਵਾਲ ਇਹ ਹੈ ਕਿ ਇਹ ਇਸ ਕਰਕੇ ਹੈ ਕਿ ਇਸ ਵੇਲੇ ਉਸ ਕਾਂਸਟੀਟਿਊਸ਼ਨ ਨੂੰ ਹੀ, ਉਸ ਡੈਮੋਕ੍ਰੇਸੀ ਨੂੰ ਹੀ ਇਸ ਵੇਲੇ ਖਤਰਾ ਪੈਦਾ ਹੋ ਗਿਆ, ਜਿਸ ਦੇ ਵਿੱਚ ਰਹਿ ਰਹਿ ਕੇ ਅਸੀਂ ਕੁਛ ਸੁਧਾਰ ਕਰਨ ਦੀ ਜਿਹੜੀ ਸਾਨੂੰ ਲਿਬਰਟੀ ਸੀਗੀ, ਉਸ ਦਾ ਇੱਕ ਮਾਹੌਲ ਸੀਗਾ, ਇੱਕ ਸਪੇਸ ਸੀਗੀ, ਉਹ ਸਪੇਸ ਹੀ ਖਤਮ ਕੀਤੀ ਜਾ ਰਹੀ ਹੈ। ਜੇ ਤੁਸੀਂ ਰਾਸ਼ਟਰਵਾਦ ਲਿਆਓਗੇ ਤਾਂ ਕਿਹੜਾ ਮੂੰਹ ਖੋਲੂਗਾ? ਕੋਈ ਹਰ ਜਗ੍ਹਾ, ਹਰ ਇਨਸਾਨ, ਹਰ ਇੰਸਟੀਟਿਊਸ਼ਨ, ਇੱਥੋਂ ਤੱਕ ਕਿ ਜੱਜ ਤੱਕ ਆਪਣੀ ਜੱਜਮੈਂਟ ਦੇਣ ਤੋਂ ਡਰਦੇ ਆ, ਉਹਨਾਂ ਦੀ ਇੰਨੀ ਜ਼ਰੂਰਤ ਨਹੀਂ ਪਈ। 2019 ਦੀਆਂ ਚੋਣਾਂ ਲੋਕਤੰਤਰ ਬਚਾਉਣ ਲਈ ਆ, ਸੰਵਿਧਾਨ ਬਚਾਉਣ ਲਈ ਆ, ਆਜ਼ਾਦੀ ਲਈ ਆ, ਬਚਾਉਣ ਲਈ, ਆਜ਼ਾਦੀ ਬਚਾਉਣ ਲਈ, ਲੋਕ ਆਜ਼ਾਦੀ, ਲੋਕ ਆਵਾਜ਼, ਔਰ ਦੇਸ਼ ਦੇ ਵਿੱਚ ਸ਼ਾਂਤੀ ਸਦਭਾਵਨਾ ਬਚਾਉਣ ਲਈ, ਦੇਸ਼ ਦੀ ਜਮਹੂਰੀਅਤ ਨੂੰ ਬਚਾਉਣ ਲਈ ਇਹ ਲੜਾਈ ਹੈਗੀ ਆ, ਅਦਾਨੀ ਬਾਨੀ ਨੂੰ ਬਚਾਉਣ ਲਈ, ਬਿਲਕੁਲ, ਸੋ ਇਹ ਛੋਟੀ ਲੜਾਈ ਨਹੀਂ, ਸਭ ਤੋਂ ਅਹਿਮ ਲੜਾਈ ਆ। ਨਹੀਂ ਤੇ ਜਿਸ ਕਿਸਮ ਨਾਲ ਇੰਸਟੀਟਿਊਸ਼ਨ ਤੇ ਕਬਜ਼ਾ ਹੋ ਗਿਆ, ਔਰ ਜਿਸ ਤਰ੍ਹਾਂ ਮੀਡੀਆ ਦੇ ਉੱਤੇ ਵੀ ਵੱਡੇ ਉਹਦੇ ਹਿੱਸੇ ਦੇ ਉੱਤੇ ਕਬਜ਼ਾ ਹੋ ਗਿਆ, ਤੇ ਲੋਕਾਂ ਦੀ ਜਿਹੜੀ ਇਨਫੋਰਮੇਸ਼ਨ ਲੈਣ ਦੀ ਆਜ਼ਾਦੀ ਤੇ ਉਹਨਾਂ ਦਾ ਹੱਕ ਆ, ਉਹ ਕਿੱਥੇ ਗਿਆ? ਹੁਣ ਜਿਸ ਤਰ੍ਹਾਂ ਦਾ ਬਿਆਨ ਆਇਆ, ਮੈਂ ਇੱਕ ਗੱਲ ਬਹੁਤ ਜ਼ਰੂਰੀ ਕਹਿਣੀ ਚਾਹੁੰਦਾ, ਜਿਸ ਤਰ੍ਹਾਂ ਦਾ ਬਿਆਨ ਆਇਆ ਆ ਜੈਤਲੀ ਜੀ ਦਾ, ਮੈਂ ਫਿਰ ਕਹਿੰਦਾ ਹਾਂ ਕਿ ਜਾਂ ਤਾਂ ਮੋਦੀ ਨੂੰ ਜਿਤਾਓ ਜਾਂ ਦੇਸ਼ ਦੇ ਵਿੱਚ ਅਫੜਾ ਤਫੜੀ ਕਿਉਂ ਹੋਊਗਾ। ਇਲੈਕਸ਼ਨ ਕਮਿਸ਼ਨ ਸੁੱਤਾ ਪਿਆ ਆ, ਕਿਉਂ ਨਹੀਂ ਸੂਆ ਮੋਟਾ ਲੈਂਦਾ ਕਿ ਯਾਰ ਤੂੰ ਲੋਕਾਂ ਨੂੰ ਧਮਕਾ ਰਹੇ ਆ, ਡਰਾ ਰਹੇ ਆ, ਤੁਸੀਂ ਸਾਰੀ ਅਪੋਜੀਸ਼ਨ ਦੀ ਬੇਇੱਜ਼ਤੀ ਕਰ ਰਹੇ ਆ, ਇਹਦਾ ਮਤਲਬ ਕੀ ਨਿਕਲ ਰਿਹਾ ਕਿ ਜਾਂ ਤੇ ਤਾਨਾਸ਼ਾਹੀ ਸਾਡੀ ਚੱਲੂਗੀ, ਨਹੀਂ ਤੇ ਅਸੀਂ ਕਿਸੇ ਨੂੰ ਨਹੀਂ ਚੱਲਣ ਦਿਆਂਗੇ। ਇਹ ਬੜੀ
ਬੜੀ ਹੀ ਮੰਦ ਭਾਗੀ ਤੇ ਇਸ ਨੂੰ ਸਮਝ ਲਓ ਅਸੀਂ ਤਾਨਾਸ਼ਾਹੀ ਵੱਲ ਵਧਦੇ ਜਾ ਰਹੇ ਹਾਂ ਅਸੀਂ ਤਾਨਾਸ਼ਾਹੀ ਵੱਲ ਵਧਦੇ ਜਾ ਰਹੇ ਹਾਂ ਪੂਰਾ ਉਹਦੇ ਚ ਪੈਰ ਰੱਖ ਲਿਆ ਪੂਰਾ ਪੈਰ ਰੱਖ ਲਿਆ ਚਲੋ ਬਹੁਤ ਬਹੁਤ ਧੰਨਵਾਦ ਮੇਰੇ ਕੋ ਵਕਤ ਹੈ ਨਿਆ ਪ੍ਰਸਮਨ ਜੀ ਸੇ ਤੁਹਾਡਾ ਬਹੁਤ ਧੰਨਵਾਦ ਡਾਕਟਰ ਸਮਾਰੀਆ ਤੁਹਾਡਾ ਬਹੁਤ ਧੰਨਵਾਦ ਬੰਸ ਸਿੰਘ ਤੁਹਾਡਾ ਬਹੁਤ ਧੰਨਵਾਦ ਕੁਲਤਾਰ ਸਿੰਘ ਸੰਧੂ ਤੁਹਾਡਾ ਬਹੁਤ ਧੰਨਵਾਦ ਡਾਕਟਰ ਗੁਰਪ੍ਰੀਤ ਸੰਧੂ ਤੁਹਾਡਾ ਬਹੁਤ ਧੰਨਵਾਦ ਰਾਸ਼ਟਰਵਾਦ ਰਾਜਨੀਤੀ ਤੇ ਮਿਸ਼ਨ ਤੋਂ ਹੈਰ ਨਹੀਂ ਜੇ ਵੀ ਟੀਵੀ ਡਿਬੇਟਸ ਹੁੰਦੀਆਂ ਉਹਨਾਂ ਨੂੰ ਵੀ ਧਿਆਨ ਨਾਲ ਸੁਣਿਆ ਕਰੋ ਜਿਹੜੇ ਤੁਹਾਡੇ ਕੋਲ ਵੋਟਾਂ ਮੰਗਣ ਆਉਣਗੇ ਉਹਨਾਂ ਦੀ ਵੀ ਗੱਲ ਧਿਆਨ ਨਾਲ ਸੁਣਿਓ ਵੋਟ ਕਿਸ ਮੁੱਦੇ ਤੇ ਮੰਗਦੇ ਪਏ ਆ ਤੇ ਜਿਹੜੇ ਵੋਟਾਂ ਤੁਹਾਡੇ ਕੋਲ ਮੰਗਣ ਆ ਰਹੇ ਆ ਉਹਨਾਂ ਤੋਂ ਇਹ ਵੀ ਪੁੱਛਿਓ ਵੀ ਤੁਸੀਂ ਸਾਡੀਆਂ ਪਹਿਲੀਆਂ ਵੋਟਾਂ ਲੈ ਕੇ ਕੀਤਾ ਕੀ ਹੈ ਇਹ ਸਾਰੇ ਸਵਾਲ ਜੇ ਤੁਸੀਂ ਇਹਨਾਂ ਨੂੰ ਪੁੱਛੋਗੇ ਫਿਰ ਹੀ ਪਤਾ ਲੱਗੂਗਾ ਕਿ ਰਾਸ਼ਟਰਵਾਦ ਅਸਲ ਵਿੱਚ ਹੈ ਕੌਣ ਆ ਅਤੇ ਰਾਸ਼ਟਰਵਾਦੀ ਹੈ ਕੌਣ ਹੈ ਦੇਸ਼ ਭਗਤ ਅਤੇ ਦੇਸ਼ ਧਰੋਹੀ ਹੈ ਇਹਦੀ ਕੋਈ ਪਰਿਭਾਸ਼ਾ ਤੈਅ ਨਹੀਂ ਹੈ ਕਿ ਪਰਿਭਾਸ਼ਾ ਤੁਹਾਡੇ ਅੰਦਰ ਹੈ ਕੀ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਦੇਸ਼ ਭਗਤ ਕਿੰਨੇ ਹੋ ਅਤੇ ਦੇਸ਼ ਧਰੋਹੀ ਕਿੰਨੇ ਹੈਗੇ ਆ ਕੋਈ ਇਹਦਾ ਮੀਟਰ ਨਹੀਂ ਹੈਗਾ ਜਿਹੜਾ ਮੀਟਰ ਵੋਟਾਂ ਵਾਲਾ ਤੁਹਾਡੇ ਹੱਥ 'ਚ ਫੜਾਇਆ ਜਾ ਰਿਹਾ ਉਸ ਮੀਟਰ ਦਾ ਧਿਆਨ ਰੱਖਿਓ ਇਹ ਮੀਟਰ ਜਾ ਕੇ ਤੁਰ ਰਿਹਾ ਬਹੁਤ ਧੰਨਵਾਦ